अस्सलाम वालेकुम रहमतुल्लाहि वरकातुहू। जी दोस्तों, की हाल चाल? उम्मीद करने सब ठीक ठाक होंगे। अल्लाह ताला सब ने अपने हिफ्ज़ मान च रखे। तो काफ़ी मसरूफियत रही है, कुछ लाइव भी नहीं हुए काफ़ी दिनों तो। अज मेरे शिगिर ने मुजाहिद जट साहब आए सन, कह रहे जी लाइव चलाओ कि दो चार परिंदियां का शौक भी कराओ। तो उन्होंने फरमाइश से लाइव चलाया, क्योंकि अजकल मसरूफियत बड़ी है। इतफाकन कल भी दोस्त आए सन मुरीद के, तो परिंदे लैके ना काफ़ी ज़्यादा गड्डी दे विच कोई परिंदे सन, कोई 40-50 के करीब, तो कोई 6-7 पीस उन्होंने को बड़े अच्छे सन माशाला, वो दिखा के गए ने। फिर अज सुबह गुजरां तो एक दोस्त आ गए सनत रोड है गुजरांला, उत्थों लैके आए सन गड्डी दे विच कबूतर, उस सुबह देखे। फिर उस बाद जुमे तो बाद फिर एक दोस्त गुजरांला तो आ गए, वह माल्टोन के करीब लग जगह का नाम दस रहे थे, उत्थों तशरीफ लाए। तो कुछ दोस्त फिर नहीं मुनासिब समझते, कहते यार साडा पढ़ता ही रहे, तुम वीडियो ना चलाओ। तो फिर वीडियो नहीं चलाई दी कि, और जिहड़ा दोस्त ख्वाहिश करे कि यार वीडियो चला दो लाइव, तो फिर वीडियो चला भी देती, दोस्तों ने शौक भी करा दीदा। तो कुछ दोस्त सलाम कह रहे हैं सब, वालेकुम सलाम। तो तुहानू चंद परिंदे का शौक कराने, और एक दो बरीकियां भी दस रहे। अज दोस्त जो आए थे देख के थोड़ी जी फीलिंग जरूर होंगी है, वो चारे कह रहे कि सानू दसो थोड़ा बहुत सानू बेहतर पता चले, अच्छे बुरे की थोड़ी बहुत सानू, यानी असं फर्क देख लीए, कोई बेहतरी ले जाइए। मैं काफ़ी चीज़ा दसी दी, कोशिश करी दी है कि दोस्त जड़े ने उसके को फायदा लैन। तो बाकी फिर चंद चीज़ा असी हाईलाइट करा इंशाला, तो दोस्तों का तारफ कराने। साढ़े घर दिल अजीज जी, अजीज उस्ताद इरफान माना जंजा, वालेकुम सलाम उस्ताद जी, की हाल है? ठीक ठाक, और सेहत भी ठीक है शुक्र अल्लाह। वालेकुम सलाम, मुजाहिद जट साहब ने पाक रब तो आए ने, तो शिगिरद भी ने, दोस्त ने, भाई ने, इन्होंने भी बड़ा जनून है कबूतरबाजी का। तो अज यह कह रहे थे चलो कोई परिंदियां का दो चार का शौक कराओ, तो मैं दोस्तों का लाइव शौक कराने। और उस्ताद जी तुम सुनाओ, सब खैर है? बढ़िया, मौसम अच्छा चल रहा? मौसम होइए साजी पूरा दिन ही चेंज होया, ठंड नहीं लगती। असल जी ना दोस्तों एक चीज़ मैं जरूर कहनी चाहवा कि सर्दी जो आती है ना, एक चीज़ का ख्याल करना चाहिए कि कबूतरों के जो खुडे ने ना ताडे, विठ नहीं गिली होनी चाहिए। जो विठ गिली होनी ना कबूतर का पैर गिला होता है, वो बीमारी आने के चांस ज़्यादा होंगे ने। और दूसरा एक होर एहतियात करन, पानी नहीं अगे होना चाहिए। अजकल सुबह तुम पानी पाया ना, चाहे जोड़े वाले कबूतर ने चाहे उड्डन वाले कबूतर ने, अद्धा घंटा तुम पानी रखो, उस तो बाद जाया कर दो। फिर तुम दाने पानी रखो, तो इंशाला बड़ी वो बेहतरी आँदी है, कबूतरों के बीमारी नहीं आती, खास तौर पर रेशा नहीं पैदा होंगे। तो यह बड़ा जरूरी है, कोशिश करनी चाहिए इन्होंने चीज़ों की। यह छोटी जी एक टिप हैगी, अमल करना इंशाला बड़ी बेहतरी होगी। और हफ्ते च एक दिन ना तुम फ्लैजल भी पिला सकते हो, लेकिन मेट्रोडाइन के नाल दो ना विब्रामाइसिन के कैप्सूल, यह एक बोतल या दोरी के पा लिया करो। वो कबूतरों की ना हाजमे खराब होंगे ने, ना अजकल गर्दन का एक वायरस चल रहा, यानी कबूतर ना गला खिंचते हैं अपना पिछे, वो भी नहीं पैदा होंगे। तो वो तुम ना लाजमी मेट्रोडाइन का है कि चॉकलेट फ्लेवर है, कबूतर आराम ना पी लेंद, फ्लैजल जरा कड़वा होंगे, कबूतर ज़्यादा पानी नहीं फिर सही तरीके ना पीते। इसलिए फ्लैजल भी अच्छा है, फ्लैजल बहुत अच्छा है, लेकिन फ्लैजल नहीं पीते कबूतर इस वजह तो मेट्रोडाइन चॉकलेट फ्लेवर है। मेट्रोडाइन डी एफ बेशक तुम इस्तेमाल कर लो, नाल विब्रामाइसिन दे। डी एफ मेट्रोडाइन डी एफ जो ना वो बड़ा अच्छा, चॉकलेट फ्लेवर भी वो आता है, वो इसलिए कबूतर खुश जायका होंगे, कबूतर पी लेंगे ने। तो दोस्तों को शौक कराने, अजान भी होने लग गई लेकिन दूर आवाज आ रही है। اشهد ان لا اله الا الله صلى الله عليه وسلم। अल्लाहु अकबर।
حول ولا قوة الا بالله, لا حول ولا قوة الا بالله. لا حول ولا قوة الا بالله. لا اله الا الله, لا اله الا الله. माशाल्लाह बच्चे पाल रहे हैं और अल्हम्दुलिल्लाह बड़े बेहतरीन पाल रहे हैं. अज़ान हो गई है, उन तुम शुक्रान ने अल्लाह अकबर. लो साहब मुझे साहब जरा कैमरे ले आओ दोस्तों, शौक रहा जी साहब पीछे आओ तुम थोड़ा जा साइड. फलक शेर कबूतर है ये बगल और है पहला पर ए भी दरास कुंदे की लामत होंगी जो बगल तो उन्होंने कट रहा ना पहला पर, यानी कि पर वे जाहरी बात है दूसरे पर लेंथ ऑटोमेटिकली ज्यादा होगी. फर्स्ट पर है और ए तुसी ये देखो ये टिपा कैसी शानदार ने बाहर वाली नोक जो पर जितों एंड हो रहा पर नोक देख सकते हो बड़िया शानदार नोक ने. हूँ ठीक आ रहे हैं कुर्सी में अगे कर दी हम देखो ना पर वाइट पर है लेकिन तुम देखो चमकदार पर है रात के टाइम ही चमक रहा है. चमक बहुत जरूरी है, चमक तीली के उत्ते अगर चमक है ना समझ लो कि कबूतर मुलायम है ब्रीडिंग से बेहतरीन है. अगर तीली के उत्ते चमक नहीं हैगी तीली ज़्यादा मोटी है फिर खराबी है. यह रात का टाइम है लेकिन तुम देख सकते हो वाइट पर है, हालांकि वाइट पर चमक छेती वाले थोड़ा जहा क्लोज करो मुझे ऐसा दोस्त देख रहे होंगे कि तिल जो देखो रात के टाइम ही कैसी चमक हैगी है बड़ी जरूरी है. और ये कुंदा देख लो मैं इस तरह आराम ना पड़िया सॉफ्ट है बिल्कुल. कुछ दोस्त ना मिस गाइड करते हैं लो जी जो कुंदा स्प्रिंग टाइट होंगे तेज होंगे वो कबूतर अच्छे ने, हालांकि सख्त कबूतर की लामत है. जिड्डा कुंदा खिंचेगा ना कबूतरा देखो मैं बिल्कुल है मेरी अंगलों तुम देख रहे हो बिल्कुल थले हाथ ही रखे है तो उन्हें अपना कुंदा ढिला छड़िया खोलिया है. यह सॉफ्ट और मुलायम कबूतर की निशानी है. अगर कबूतर ज्यादा कुंदे खिंच रहे हैं ना वो हार्ड कबूतर है सख्त कबूतर होंगे. कुछ लोग कहते लो जी स्प्रिंग बड़ा वधिया है, हालांकि वो सख्त कबूतर की लामत है. जेडे पुराने सीनियर उस्ताद एक गल कहते कि कुंदा कबूतर का किताब की मानद होना चाहिए, यानी किताब का वर्का अगर तुम खोलते हो ना तो अपने आप वो स्प्रिंग नहीं हों वापस नहीं जाता. इस तरह ही कबूतर का कुंदा है जो तुम खोलते हो ना सॉफ्ट होना चाहिए, यानी हार्ड ना हो खिचे ना ज्यादा. यह देखो बिल्कुल सॉफ्ट कुंदा है और तीली की चमक बड़ी शानदार है, हालांकि रात का टाइम है और वाइट पर है. और ए दुम जे कि कुछ ना समय लगे तो कम अज कम बंद दुम देख लेनी चाहिए, जी दुम अच्छी होंगी ना तीन चार क्वालिटियां एक्सट्रा होंगे. तो दुम कुछ ना देखो देख सको तो दुम का खास तौर पर ख्याल रखना चाहिए. और खास तौर पर दुम की जी गंढ है ना दुम कदा जिन्होंने असं कहने यह ज़्यादा मोटी नहीं होनी चाहिए. देख लो इस तरह जिस तरह धागा बने या रबड़ चढ़ाया दुम के उ बिल्कुल एक परत ना दुम है. और यह कबूतर की अख है फलक्शियर कबूतर है यदा बाप मेरे को बहुत उड़िया सी शेर कबूतर सी बड़ा शानदार उड़िया बाप अगुए बच्चे अच्छे उड़ा रहे. शरीफ राजा कहता है जी उस्ताद जी कबूतर के पर देख के कबूतर की प्रवाद की लिमिट कितनी होगी कोई टिप दियो. असल जी ना कबूतर के पर तो बड़िया चीजा होंगे एक दो चीजा ने जिदियाँ टिप्पा उपर वाली चौड़ाई ज्यादा हो जाएगी ना मजबूती आई हैगी प्रवास घट जाएगी. ए जी उपर वाली टिप्पा देख रहे हो या दसवें पर की टिप देख रहे हो जो चौड़ाई ज्यादा हो जाएगी तो समझ लो प्रवास घट गई है मजबूत ज्यादा है तो जिन्हें घट उड़ना उन्हें जाना भी घट है जिन्हें ज्यादा उड़ना जाना उन्हें ही है. जिदी यह टिप इस तरह होगी वो दिहाड़ी उड़ने वाला यानी 12 से 14 घंटे उड़ने वाले कबूतर की टिप जी इस तरह होगी. तो कुछ परिंदे होंगे थोड़ी जिस तो टिप ज्यादा चौड़ी होंगी लेकिन वो भी बेहतरीन रेंगे ने लेकिन यानी अव्वल दर्जे का पहले नंबर का पर है टिप्पा का.
टिप है ना, यह पर नेरी तूफान भी होगा तो चीर के बंद हो जाएगा, थले नहीं रुकेगा। पर दी खासियत ऐसी है, यह कबूतर का पंजा है देख लो। हालांकि कुछ परिंदे ना पंजा खिंच के अगे लैन देने थोड़े जे ना कह लो कि हाइपर जिवें हो जाता ना बंदा, जो थोड़ा जहा पैनिक हो जाता कबूतर डरदा वो अगे नूं खिंच लैंदा पंजा, तो जिहड़ा कबूतर थोड़ा जहा दलेर है तुसीं कह लो या मजबूती दी असीं लामत कहिंदे कोई पिछे अपना जिहड़ा ना पंजे नूं स्टिल रखदा। ਮਾਨੀ ਅਲੀ ਕਹਿੰਦਾ ਜੀ ਉਸਤਾਦ ਜੀ ਕਬੂਤਰ ਕੀ ਪੋਟ ਕਾ ਜ਼ਬਰਦਸਤ ਇਲਾਜ ਬਤਾ ਦੇ। ਪੋਟ ਦਾ ਇਲਾਜ ਹੀ ਦੱਸਦੇ ਹਾਂ, ਲੋ ਜੀ ਉਸਤਾਦ ਜੀ ਨਾਲ ਫੜੋ, ਇਹ ਉਹਨੇ ਇੱਕ ਸਲੇਟੀ ਮਾਰਦਾ ਬਗਲ ਪੱਟੀ, ਇਹ ਦੇਖੋ ਇਹਦੀ ਦੁੰਮ, ਇਹ ਦੇਖ ਲਓ ਤੁਸੀਂ ਦੋਸਤ ਦੇਖ ਰਹੇ ਨੇ ਜਿਸ ਤਰ੍ਹਾਂ ਧਾਗਾ ਚੜਾਇਆ ਉੱਪਰ, ਔਰ ਦੁੰਮ ਦੀ ਗੰਢ ਵੀ ਤੁਸੀਂ ਦੇਖ ਰਹੇ ਹੋ, ਕੋਈ ਹੱਥ ਦੇ ਨਾਲ ਨਹੀਂ ਮੈਂ ਕੀਤੀ, ਕੁਦਰਤੀ ਇਸ ਤਰ੍ਹਾਂ ਇਹਨਾਂ ਦੀ। ਇਹ ਚੀਜ਼ ਬੜੀ ਅਕਾਊਂਟ ਕਰਦੀ ਕਬੂਤਰ 'ਚ, ਅਤੇ ਕਬੂਤਰ ਦੀ ਜਿਹੜੀ ਪੋਟ ਦਾ ਉਹਨਾਂ ਨੇ ਨੁਸਖਾ ਪੁੱਛਿਆ ਨਾ, ਉਹਦਾ ਬਿਹਤਰੀਨ ਹੱਲ ਹੁੰਦਾ ਕਿ ਜਦੋਂ ਕਬੂਤਰ ਦੀ ਪੋਟ ਬੰਦ ਹੋਈ ਹੈ ਨਾ, ਉਹ ਇੱਕ ਤਾਂ ਉਹਨੂੰ ਵਾਸ਼ ਕਰ ਦਿਓ, ਦੂਸਰਾ ਉਹਨੂੰ ਫਾਕਾ ਦਿਓ, 4 ਤੋਂ 5 ਘੰਟੇ ਜਾਂ 6 ਘੰਟੇ ਉਹਨੂੰ ਫਾਕਾ ਦਿਓ, ਕੁਛ ਨਾ ਖਾਣ ਨੂੰ ਦਿਓ, 50% ਇਲਾਜ ਤੁਹਾਡਾ ਇਹਦੇ 'ਚ ਹੀ ਹੈ। ਉਸ ਤੋਂ ਬਾਅਦ ਉਹਨੂੰ ਸੋਫਟ ਗਜ਼ਾ ਦਿਓ, ਮਸਲਾਂ ਤੁਸੀਂ ਦਲੀਆ ਦੇ ਸਕਦੇ ਹੋ, ਕਣਕ ਦਾ, ਮਕਈ ਦਾ ਜਾਂ ਭੋਰੇ ਪਾਓ ਤਾਂ ਸਭ ਤੋਂ ਬੈਸਟ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਜਿਹੜਾ ਨਾ ਕੋਈ ਵੀ ਹਾਜ਼ਮੇ ਵਾਲੀ ਗੋਲੀ ਦੇ ਦਿਓ, ਅਤੇ ਉਸ ਤੋਂ ਇਲਾਵਾ ਅਗਰ ਫਿਰ ਵੀ ਕਬੂਤਰ ਨਹੀਂ ਚੱਲਦਾ, ਅਗਰ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਨਹੀਂ ਚੱਲ ਰਿਹਾ, ਫਿਰ ਤੁਸੀਂ ਉਹਨੂੰ 6 ਮਿੰਟ ਦੀ ਇੱਕ ਗੋਲੀ ਦੇ ਦਿਓ, ਉਹਨਾਂ ਕਬੂਤਰ ਆਪਣੀ ਪੋਟ ਵਾਸ਼ ਕਰ ਜਾਂਦਾ। ਅਤੇ ਅੱਜ ਕੱਲ੍ਹ ਇੱਕ ਇਸ਼ੂ ਹੋਰ ਆ ਰਿਹਾ ਪਰਿੰਦਿਆਂ ਦੇ ਵਿੱਚ ਨਾ ਦੋਸਤ, ਅਕਸਰ ਮੈਂ ਇੱਕ ਨੁਸਖਾ ਤੁਹਾਨੂੰ ਦੱਸਣਾ ਬੜਾ ਸ਼ਾਨਦਾਰ, ਜਿਸ ਕਬੂਤਰ ਨੂੰ ਨਾ ਮਿਧ ਆ, ਦੇਖੋ ਕਬੂਤਰੀ ਦਾ ਕੁੰਦਾ, ਤੁਸੀਂ ਸਲੇਟੀ ਮਾਦੀ ਹੈ, ਇਹਦੀ ਜਿਹੜੀ ਲੈਂਥ ਨਹੀਂ ਹੁੰਦੀ ਕਬੂਤਰਾਂ 'ਚ, ਬਹੁਤ ਘੱਟ, ਜਾਨੀ ਕਿ ਤੁਸੀਂ ਹਜ਼ਾਰਾਂ ਕਬੂਤਰ ਦੇਖੋ, ਦਿੱਖਾ ਦੁੱਖਾ ਕਬੂਤਰ ਹੁੰਦਾ, ਇਹ ਦੇਖੋ ਇਹਦੀ ਲੈਂਥ ਕਿੱਥੇ ਜਾ ਰਹੀ ਹੈ। ਮੇਰੀ ਗੇਠੇ ਆ ਤਕਰੀਬਨ 1 ਫੁੱਟ ਤੋਂ ਵੱਡਾ ਪਰ ਇਸ ਮਾਦੀ ਦਾ, ਇਹ ਮਾਦੀ ਸਲੇਟੀ ਬੜੀ ਸ਼ਾਨਦਾਰ ਕਬੂਤਰੀ, ਔਰ ਬੜਾ ਰਿਜ਼ਲਟ ਇਹਦਾ, ਇਹ ਮਾਦੀ ਦੀ ਇਹ 9 ਪਰ ਨੇ, 10ਵਾਂ ਪਰ ਇਹਦਾ ਨਾ ਨਵਾਂ ਆ ਰਿਹਾ, ਇਹ ਦੇਖੋ ਝਾੜਿਆ ਇਹਨੇ, ਯਾਨੀ ਦੋਸਤ ਸਮਝਣਗੇ ਕਿ ਇਹ ਦੇਖੋ ਇਹ 10ਵਾਂ ਪਰ ਇਹਦਾ ਨੀਚੇ ਛੁਪਿਆ ਸੀ, 10ਵਾਂ ਪਰ ਨਵਾਂ ਆ ਰਿਹਾ, ਇਹ 9 ਪਰ ਨੇ, ਇਹ 9 ਪਰਾਂ 'ਚ ਲੈਂਦੇ, ਇਹ 7ਵਾਂ ਪਰ ਜੀ ਐਡਾ ਹਾਈਟ ਦੇ ਉੱਤੇ, ਅਲੱਗ ਕੁਛ ਦੋਸਤ ਸ਼ਾਇਦ 8ਵਾਂ ਸਮਝ ਰਹੇ ਹੁੰਦੇ, 7ਵਾਂ, 8ਵਾਂ, 9ਵਾਂ ਅਤੇ ਇਹ ਇਹਦਾ 10ਵਾਂ ਪਰ ਆ ਰਿਹਾ। ਇਹਦੀ ਇਹ ਦੇਖੋ ਬਗਲ ਕਿੱਡੀ ਵੱਡੀ ਹੈ, ਇਹ ਬਗਲ ਦੀ ਫੱਟੀ ਜਿਹੜੀ ਅਸੀਂ ਇਹ ਦੇਖੋ, ਕੁੰਦੇ ਦੀ ਚੌੜਾਈ ਬੜੀ ਜ਼ਿਆਦਾ, ਘੱਟ ਪਰਿੰਦਿਆਂ 'ਚ ਨਾ ਤੁਹਾਨੂੰ ਇਹ ਨਜ਼ਰ ਆਏਗੀ ਚੀਜ਼। ਇੱਕ ਭਾਈ ਕਹਿੰਦਾ ਜੀ ਉਸਤਾਦ ਜੀ ਤੁਹਾਡੀ ਵਜ੍ਹਾ ਤੋਂ ਸਾਡੀ ਕਬੂਤਰਬਾਜ਼ੀ ਬੜੀ ਅੱਛੀ ਹੋ ਗਈ ਹੈ। ਚਲੋ ਜੀ, ਮਿਹਰਬਾਨੀ ਹੈ, ਕੋਸ਼ਿਸ਼ ਕਰੀ ਦੀ ਕਿ ਸੱਚਾਈ ਨਾਲ ਗੱਲ ਕਰੀਏ, ਛੁਪਾਈਏ ਨਾ, ਜਿਹੜੀ ਗੱਲ ਦਿਲ 'ਚ ਆਉਂਦੀ ਹੈ, ਜ਼ਿਹਨ 'ਚ ਆਉਂਦੀ ਹੈ, ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੀ ਦੀ ਹੈ ਮਾਦੀ ਦੀ ਅੱਖ 'ਚ। ਇੱਕ ਭਾਈ ਕਹਿੰਦਾ ਉਸਤਾਦ ਜੀ ਬੇਠੁੱਕਾ ਕਬੂਤਰ ਕੀ ਹੁੰਦਾ, ਉਹਦੀ ਕੋਈ ਨਿਸ਼ਾਨੀ? ਉਹਦੀ ਬੜੀ ਵੱਡੀ ਨਿਸ਼ਾਨੀ ਹੈ, ਅਗਰ ਤੁਸੀਂ ਜੱਜਮੈਂਟ ਕਰ ਸਕੋ, ਉਹਦੀ ਹੱਡੀ ਹੁੰਦੀ ਫਲੈਟ, ਸਿੱਧੀ ਹੱਡੀ ਜਿਹਨੂੰ ਅਸੀਂ ਕਹਿੰਦੇ ਹਾਂ ਨਾ, ਹਾਰਡ ਹੱਡੀ ਹੁੰਦੀ ਹੈ, ਫਲੈਟ ਹੁੰਦੀ ਹੈ, ਅਗਰ ਉਹ ਤੁਸੀਂ ਜੱਜਮੈਂਟ ਕਰ ਲਓ ਤੁਹਾਨੂੰ ਖੁਦ ਸਾਰਾ ਪਤਾ ਚੱਲ ਜਾਏਗਾ। ਇਹ ਕਬੂਤਰੀ ਦਾ ਪੰਜਾ ਜੇ। ਇੱਕ ਭਾਈ ਕਹਿੰਦਾ ਪਹਿਲੀ ਅਤੇ 10ਵੀਂ ਕਲੀ ਦਾ ਕੀ ਰਾਜ਼ ਹੈ? ਇਹ ਰਾਜ਼ ਵੀ ਦੱਸਾਂਗੇ ਕਿਸੇ ਦਿਨ ਇਨਸ਼ਾਅੱਲਾ ਤਫਸੀਲੀ। ਤੁਸੀਂ ਨਾ ਸਟੈਪ ਬਾਈ ਸਟੈਪ ਬੰਦੇ ਨੂੰ ਸਿੱਖਣਾ ਚਾਹੀਦਾ, ਤੁਸੀਂ ਇੱਕੋ ਦਿਨ ਹੀ ਸਾਰੀਆਂ ਮੈਟ੍ਰਿਕ ਦੀਆਂ ਕਿਤਾਬਾਂ ਸਿੱਖੀ, ਪਹਿਲੀ ਕਲਾਸ ਤੋਂ ਲੈ ਕੇ ਮੈਟ੍ਰਿਕ ਤੱਕ ਸਿੱਖਣ ਦੀ ਕੋਸ਼ਿਸ਼ ਕਰੋਗੇ, ਸਾਰਾ ਭੁੱਲ ਜਾਏਗਾ, ਇਸ ਲਈ ਸਟੈਪ ਬਾਈ ਸਟੈਪ ਚੱਲਣਾ ਚਾਹੀਦਾ ਬੰਦੇ ਨੂੰ। ਜੀ ਮੈਂ ਦਿਖਾਉਂਦਾ ਕਿਹੜਾ ਸਾਲ ਬੜਾ। ਅੱਛਾ ਅੱਛਾ, ਹਾਂ ਹਾਂ ਮੈਂ ਦਿਖਾਉਂਦਾ। ਇਹ ਸਲੇਟੀ ਮਾਦਾ ਔਰ ਬੜੀ ਸ਼ੌਕ ਵਾਲੀ ਮਾਦੀ ਹੈ, ਇੱਧਰੋਂ ਵੀ ਇਹਦਾ ਕਰੀਸ ਪਈ ਹਾਲੇ, ਇਹ ਦੇਖੋ ਨਾ ਇਹਦੀ ਪਰ ਦੀ ਲੈਂਥ, ਇੱਧਰੋਂ ਵੀ ਇਹ 1 ਪਰ ਹੈ ਮੇਰੀ ਨਜ਼ਰ 'ਚ। ਬਾਕੀ ਬੜੇ ਬੜੇ ਕਬੂਤਰ ਨੇ, ਹਰ ਜਗ੍ਹਾ ਦੀ ਅੱਛੇ ਕਬੂਤਰ ਨੇ, ਪਾਕਿਸਤਾਨ 'ਚ ਜਿੱਥੇ ਵੀ ਚਲੇ ਜਾਓ, ਕਿਸੇ ਕੋਲ ਥੋੜ੍ਹੇ ਨੇ, ਕਿਸੇ ਕੋਲ ਜ਼ਿਆਦਾ ਨੇ, ਅੱਛੇ ਕਬੂਤਰ ਲੋਕਾਂ ਕੋਲ ਹੈ ਨੇ, ਇਹਦਾ ਪਰ ਦੀ ਤੀਲੀ ਸ਼ੇਪ। ਇੱਕ ਭਾਈ ਕਹਿੰਦਾ ਉਸਤਾਦ ਜੀ ਮੇਰਾ ਇੱਕ ਜੋੜਾ ਹੈ, ਮਾਦੀ ਵੀ 6 ਵਜੇ ਤੱਕ ਉੱਠਦੀ ਰਹੀ ਹੈ ਅਤੇ ਨਰ ਵੀ, ਹਾਂਜੀ, ਗੇਟ ਦੇ ਵਿੱਚ, ਲੇਕਿਨ ਬੱਚੇ 10 ਵਜੇ ਤੋਂ ਉੱਤੇ ਨਹੀਂ ਜਾਂਦੇ। ਉਹਦੀ ਵੀ ਇੱਕ ਵਜ੍ਹਾ, ਅਸਲ ਪਤਾ ਕੀ ਚੀਜ਼ ਹੁੰਦੀ ਹੈ, ਜਿਹੜੇ ਉੱਡਣ ਵਾਲੇ 90% ਕਬੂਤਰ ਅੱਛੇ ਹੁੰਦੇ ਨੇ, ਜਿਹੜੇ ਅੱਛੇ ਉੱਡੇ ਨੇ ਨਾ ਜੇਡ 'ਚ, ਲੇਕਿਨ 10% ਕਬੂਤਰ ਐਸੇ ਨੇ ਜਿਹੜੇ ਉੱਡੇ ਦੇ ਹੁੰਦੇ ਨੇ ਲੇਕਿਨ ਅੱਗੋਂ ਬੱਚੇ ਅੱਛੇ ਨਹੀਂ ਕੱਢਦੇ। ਉਹਦੀ ਵਜ੍ਹਾ ਕੀ ਹੁੰਦੇ ਨੇ, ਥੋੜ੍ਹੇ ਸ਼ਾਰਪ ਹੱਡੀ ਦੇ, ਤੇਜ਼ ਹੱਡੀ ਦੇ, ਜੋ ਤੁਸੀਂ ਉਹਨਾਂ ਦੇ ਨਾਲ ਉਸ ਤਰ੍ਹਾਂ ਦੀ ਮਾਦੀ ਲਾਉਂਦੇ ਹੋ ਨਾ, ਫਿਰ ਖਰਾਬੀ ਵਾਲੇ ਜ਼ਿਆਦਾ ਕੱਢਦੇ ਨੇ, ਯਾਨੀ 10ਾਂ 'ਚੋਂ 1 ਅੱਛਾ, 9 ਗਲਤ। ਉਹਨੂੰ ਅਗਰ ਤੁਸੀਂ ਇਹ ਬੋਲੇ ਜੋੜੇ ਲਾਉਣਾ ਨਹੀਂ ਚਾਹੀਦਾ, ਅਗਰ ਤੁਸੀਂ ਜੋੜਿਆਂ 'ਚ ਲਾਉਂਦੇ ਹੋ ਨਾ, ਫਿਰ ਉਹਦਾ ਜੋੜਾ ਲਾਉਣ ਲਈ ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ ਕਿ ਅਗਰ ਨਰ ਦੀ ਹੱਡੀ 4 ਰੁਪਏ ਅਤੇ ਮਾਦੀ 19 ਮੁਲਾਇਮ ਲਾਓ, ਫਿਰ ਉਹ 100% ਤੁਹਾਨੂੰ ਰਿਜ਼ਲਟ ਦੇਗਾ।
अगर तुम शार्प ना शार्प ला दोगे तो कबूतर हार्ड ज्यादा हो जाएंगे, वो ज्यादा खराबी वाले चले जाते हैं। अक्सर मैं दोस्तों के कबूतर जाके देखना ना, जो फेल पास करने मैं कबूतर कह दिना कि यार इन्हें डालो जोड़े वाला नहीं, वो कहें जी साढ़ा शाम तक उड़िया गर्मी जी बसाच जसू, लेकिन वो यही मसला होंगे कि उन्होंने अगो चलाने से बड़ी अच्छी मादी की दरकार होंगी है, फिर वो जाके जो जोड़ा चलता अगो। हर कबूतर जो जोड़े लाने ना फिर थोड़ी जी बरीकियां देखनिया पैदियाँ, वरना खराबी का मामला हो जाता है। क्योंकि मैं बड़ी जगह यह रिजल्ट क्या कि असी लचक लैके जो दरम्याने जोड़े कबूतर जो जोड़े लाने ना मोस्टली बच्चे खराब करते हैं। मेरे शिकर ने सर अरशद गुजर साहब नारकली उन्होंने जो फस्ट टाइम असं कबूतर छांटी किए ना, काफ़ी कबूतर से कमरे कोई चार पाँच सौ टैडी कबूतर ही, वो मैक्सीम कोई साठ सत्तर जोड़े लगवाए उन्होंने को, जिन्हें उन्होंने मैं क्या कि दस क जोड़े सुपर जे नर ते को भी कहते मादियाँ शाड़ ने। अच्छा वह नतीजा कि मैं तुम दसना वो यह हो कि जे बच्चे पले ना दस बारह जोड़े वे अच्छे उड़े उन्होंने को, बाकी जोड़े दरम्याने ज़्यादा खराब निकले ठप्पे निकले, हालांकि नहीं निकलने चाहिए। फिर उन्होंने क्या जी दोबारा फिर छांटी की, फिर अच्छे जोड़े लाए, चंद उन्होंने दरम्याने जो खूबसूरत ना वो दिल नहीं किया उन्होंने कड़न से, उन्होंने कहा यार भी ट्राई कर लिए खूबसूरत दे गए ना, उन्होंने जो फिर खराब बचे निकले। हूँ उन्होंने फाइनल छांटी की है कोई दो माह पहले, हूँ जोड़े जोड़े लाए ने तकरीबन बई जोड़े या तेई लगे ने उन्होंने को, बेहतरीन जोड़े लाए ने, कुछ मादियाँ उन्होंने नवी बच्चे ऐड की। मकसद है दरम्याने जो तुम लाते हो ना फिर चारा चो एक अच्छा निकलता, तो बड़ी तकलीफ इंसान होंगी कि तुम साल दाना पा के ना तो फिर बच्चे ठप्पे निकलन, साफ भी कराओ डंडा भी मारो उड़न ना, वो तकलीफ दे मामला कि दाना भी महंगा है टाइम बड़ा कीमती है फिर रिजल्ट ना आए। मैं एक चीज़ दोस्तों कहना कि अच्छे खिलाड़ी के कबूतर चले जाना कोई ऐब नहीं, ठप्पे नहीं निकलने चाहिए। जो भरपुर का पसंद करते हैं ना ये तेज है थोड़ा जा सकता है, लेकिन यह नहीं है कि तुम डंडे मारो तो इनकार कर रहे उड़ नहीं रहा नहीं खराबी हो। अच्छा उस्ताद जी एक ना भाई का सवाल है कि लोग कहते हैं सियालकोट ही उड़ते नहीं लेकिन तुहाडे कोल ते लाहौर दे विच शाम तक उड़दे पैन, जरा ये ना लोगों नूं दस दिओ कि तुहाडे कोल सियालकोट ही ने कि किहड़े कबूतर है। यह गल ना थोड़ी समझण वाली है, लोग ठीक कहते हैं कि कुछ कबूतर सारे सियालकोट ही नहीं, कुछ कबूतर खराब हो गए ने, उन्हां दी उपरां दीआं चढ़ाइयां दुम दे साइज जिसम के थले गोश बहुत ज्यादा है। कबूतर देखो ना मुस्कुलर होना चाहिए जिस तरह मादी है ना एडा तैयार जिसम जिस तरह सुबह ने बाजी चुड़ना बिल्कुल स्मार्ट, कोई गोश नहीं लमक रहा कोई पिलपिला या नरम गोश नहीं है, बिल्कुल टाइट मस्कुलर गोश है। जिस कबूतर इतने पोला गोश होंगे ना जिन असं कहने कि बहुत वेट वाला कबूतर या बहुत मोटा कबूतर है, वह कबूतर खराबी पैदा करते हैं, वो नवी नवी च ठंडे च उड़ते हैं, गर्मी के कबूतर नहीं उड़ सकते ज्यादा वेट वाले जिन्हों का यानी मास लमकिया होगा थले। तो यह फर्क है जे कबूतर में पर जो लगा ना इन्हों एक कसूरी हो टैडी हो जिस कबूतर का पर होगा उन्हें इनकार ही नहीं करना। तुम एक चीज़ का फर्क देखो ना इन्हों के पिछले मेहनत है, कबूतर बनाने के पिछले मेरी सतारह अठारह साल की मेहनत है, इसलिए इन्होंने पर पुरजा तेज है सियालकोट नहीं लगते बस वो इन्होंने मेहनत की ना, मेहनत तो मुराद है वे अच्छे तो अच्छा कबूतर पाया भी इन्होंने बैग से, यानी मैं दो जोड़ों तो चलाए ने, लेकिन याद रखना तुम अच्छा कबूतर नहीं ना बेच पाओगे कबूतर खत्म हो जाएंगे। इन्होंने असं लोहरी कबूतर कहेंगे अपने क्योंकि असं खुद मेक किए ने, मैं ना अच्छ तक कभी सियालकोट जो एक सिंगल पीस नहीं लिया, यह अपने कबूतर मेहनत ना बनाए ने। ये है कि अच्छा कोई टैडी मिल गया अभी पा लिया, अच्छा कमगर मिल गया अभी पा लिया, ये कोई बमानत वाली गल नहीं, पाना चाहिए। हूँ मैं शायद तुम दिखाया हो दोस्तों मिलकर अच्छी शौक ही करा दें, एक कमगर मादी मैं पाई अपने कबूतर ने चार पट्ठिया मैं जोड़े लाइया ने, एक तो एक वध यानी कि वह होर बेहतर हो गई हैं, पहले एक उस्ताद ने फरमाइश की है वह कबूतर का शौक कराइए फिर पट्ठिया का शौक बनाने। मैं अरसलान भाई आप उस्ताद जी से राबता कर लेना, आपने काफ़ी ज़्यादा ही कमेंट कर दी है तो आप फ़ोन करके टाइम ले लेना, अगर उनके पास टाइम हुआ तो आपके पास फैसलाबाद आ जाएंगे। उस्ताद जी कहते हैं कबूतर जो अच्छा है ना वो उड़ता ही है, वो किसी भी कलर में हो किसी भी रंग में हो, क्यों उस्ताद जी भावे नीला हो भावे काला हो जाहिर गल है जी अच्छा कबूतर अच्छा कबूतर है उड़ता ही है भावे सियालकोट ही हो भावे लाहौर दा हो। मादी इंडिया दी आई है मेरी बड़ी फेवरेट जोड़ा थले ना वड्डा जोड़ा ही कासिया दिखाओ जरा दा पा इहदे पर दीआं टिप्पां तुसीं देख लो बारह वाले तीन पर टिप्पां देख लो
ਅੱਜ ਥੋੜੀ ਜਿਹੀ ਜੇ ਕੁਰਸੀ ਘੁਮਾਓ ਨਾ ਲਾਈਟ ਪਰਾਂ ਦੇ ਆਏ ਬਸ ਇਸ ਨਾ ਹਾਂ ਇੱਥੇ ਕਰ ਉਹ ਠਹਿਰ ਜਾ ਅੰਡਿਆਂ ਦੇ ਆਈ ਬਿਲਕੁਲ ਨਾ ਅੰਡਿਆਂ ਦੇ ਦੇਣਾ ਇਹਦੇ ਨਾਲ ਫੜ ਕੇ ਲੈ ਆ ਇਹ ਪਰ ਥੋੜ੍ਹੇ ਖੋਲ੍ਹੇ ਅਸਲੀ ਨੇ ਇਹਦੇ ਤਾਂ ਕਿ ਤੁਹਾਨੂੰ ਪੂਰੀ ਸ਼ੇਪ ਵਧੀਆ ਨਜ਼ਰ ਆਏ ਇਹਦੀ ਤੀਲੀ ਵੀ ਪਰ ਵੀ ਇਹ ਸ਼ੇਪ ਦੇਖ ਲਓ ਇਹਦੀ ਕੈਸੀ ਹੈ ਫਰੂਕ ਕਿੰਗ ਉਸਤਾਦ ਮਾਨਾ ਜੀ ਨੂੰ ਵੀ ਸਲਾਮ ਕਰ ਰਿਹਾ ਇਹ ਦੇਖੋ ਇੱਕ ਚੀਜ਼ ਹੋ ਰਿਹਾ ਮੈਂ ਬਿਲਕੁਲ ਹੱਥ ਥੱਲੇ ਨਰਮ ਰੱਖਿਆ ਇਹਦੇ ਬਿਲਕੁਲ ਉਹਨੇ ਆਪਣਾ ਕਿਤਾਬ ਦੀ ਜ਼ਰਾ ਕੁੰਦਾ ਢਿੱਲਾ ਛੱਡਿਆ ਇਹਦੀ ਦੁੰਮ ਵੀ ਦਿਖਾਓ ਜੀ ਜ਼ਰਾ 81 ਨੰਬਰ ਵੱਡਾ ਜੋੜਾ ਉਹਦੀ ਧੀ ਹੈ ਅਸਲ ਸ਼ਾਹ ਹੈਗਾ ਜੀ ਉਸਤਾਦ ਜੀ ਤੁਹਾਨੂੰ ਵੀ ਸਲਾਮ ਦਿੰਦਾ ਉਸਤਾਦ ਜੀ ਤੁਹਾਨੂੰ ਵਾਲੇਕੁਮ ਅਸਲਾਮ ਜੀ ਅਸਲ ਸ਼ਾਹ ਸਾਹਿਬ ਮੇਰੇ ਸ਼ਾਗਿਰਦ ਵੀ ਨੇ ਅਤੇ ਬੜੇ ਪਿਆਰੇ ਦੋਸਤ ਵੀ ਨੇ ਸ਼ਾਹ ਹੋਰੀ ਗੈਮ ਨੇ ਕਾਫੀ ਦਿਨਾਂ ਤੋਂ ਕੋਈ ਰਾਬਤਾ ਨਹੀਂ ਦੇਖੋ ਨਾ ਮੋਦੀ ਬਿਲਕੁਲ ਇਹਦਾ ਨਾ ਅੰਡਾ ਥੱਲੇ ਆਇਆ ਪ੍ਰੋਫਾਈਲ ਪੇ ਜਾਏਗੇ ਨਾ ਤਾਂ ਉੱਧਰ ਉਸਤਾਦ ਜੀ ਦਾ ਨੰਬਰ ਲਿਖਾ ਹੋਇਆ 03228415550 ਇਹ ਨਾ ਥੱਲੇ 82 ਨੰਬਰ ਜੋੜਿਆ ਮੇਰਾ ਇਹ ਉਹਦਾ ਪੋਤਾ 82 ਨੰਬਰ ਦਾ ਪੋਤਾ ਇਹਦਾ ਨੰਬਰ ਹੈਗਾ 92 ਇਹਦੀ ਸ਼ਾਇਦ ਤੱਕ ਤੁਹਾਨੂੰ ਮਾਣਾ ਭਾਈ ਨੇ ਰਿਕੁਐਸਟ ਕੀਤੀ ਸੀ ਇੱਕ ਮੇਰੇ ਕੋਲ ਨਾ ਲੋਹਿਆ ਕਬੂਤਰ ਸੀ ਬੜਾ ਮੇਰੇ ਦੋਸਤਾਂ ਨੂੰ ਪਤਾ ਬੜਾ ਮਸ਼ਹੂਰ ਕਬੂਤਰ ਸੀ ਉਹਦਾ ਨਵਾਸੇ ਦਾ ਅੱਗੋ ਪੁੱਠਾ ਅੱਛਾ ਦਾ ਮੈਸੇਜ ਆਇਆ ਉਸਤਾਦ ਜੀ ਬਾਈਕ ਚੋਰੀ ਹੋ ਗਈ ਚਲੋ ਜੀ ਬੜੀ ਗੱਲ ਹੈ ਸ਼ਾਹਰਾਂ ਦੀ ਬਾਈਕ ਚੋਰੀ ਹੋ ਗਈ ਇਹ ਮਾਣਾ ਭਾਈ ਨੇ ਫਰਮਾਇਸ਼ ਕੀਤੀ ਮਾਣੇ ਭਾਈ ਨੂੰ ਇਹ ਬਹੁਤ ਪਸੰਦ ਹੈ ਇਹ ਦੇਖੋ ਇਹਦੀ ਦੁੰਮ ਪਰ ਜ਼ਰਾ ਇਹਦੇ ਵੀ ਝਾੜੇ ਪਏ ਨੇ ਇਹਦਾ ਚਾਚਾ ਇੱਕ ਬੜਾ ਉੱਡਿਆ ਜੇਡ ਦੇ ਵਿੱਚ ਨਾ ਬੜਾ ਅੱਛਾ ਉੱਡਿਆ ਇਹਦਾ ਚਾਚਾ ਇੱਕ ਸਿਹਤਮੰਦ ਜਿੰਨੇ ਵੀ ਕਬੂਤਰ ਨੇ ਇਹਨਾਂ ਦਿਨਾਂ 'ਚ ਗਲੀਜ ਪੈ ਗਿਆ ਆਹ ਜਦੋਂ ਤੱਕ ਕਬੂਤਰ ਹੁੰਦਾ ਹਾਂਜੀ ਭਾਰਤੀ ਦੀ ਫਿਰ ਇਹਦੇ 'ਚ ਨਾ ਇੱਕ ਬੜੀ ਮੁਜਾਹਿਦ ਸਾਹਿਬ ਜ਼ਰਾ ਮੇਰੇ ਸਾਹਮਣੇ ਆਓ ਤੁਸੀਂ ਤੁਹਾਨੂੰ ਇੱਕ ਸ਼ਾਇਦ ਦਿਖਾਉਣਾ ਚਾਹਾਂਗਾ ਦੋਸਤਾਂ ਨੂੰ ਦੋਸਤੋ ਪਤਾ ਕੀ ਚੀਜ਼ ਹੈ ਕੁਛ ਲੋਕ ਨਾ ਮੇਰੀ ਇੱਕ ਕੁਸ਼ਚਨ ਕਿ ਹਕੀਕਤ ਨੂੰ ਉਹਨਾਂ ਦੀ ਜੁਟਲਾਉਣਾ ਚਾਹੀਦਾ ਹਕੀਕਤ ਪਸੰਦ ਹੋਣਾ ਚਾਹੀਦਾ ਇਨਸਾਨ ਨੂੰ ਪਰਿੰਦਾ ਮੇਰਾ ਤੁਹਾਡਾ ਜਾਇਦ ਦਾ ਬੱਕਰ ਦਾ ਕਿਸੇ ਵੀ ਇਨਸਾਨ ਦਾ ਪਰਿੰਦਾ ਜਿਹੜਾ ਅੱਛਾ ਹੋ ਅੱਛਾ ਮੇਰੇ ਕਹਿਣ ਨਾਲ ਬੁਰਾ ਨਹੀਂ ਹੋ ਜਾਣਾ ਅਤੇ ਕਿਸੇ ਦੇ ਕਹਿਣ ਨਾਲ ਬੁਰੇ ਨੇ ਅੱਛਾ ਨਹੀਂ ਹੋ ਜਾਣਾ ਇਹ ਅੱਲਾਹ ਤਾਲਾ ਨੇ ਬਸ ਇਨਸਾਨ ਨੂੰ ਕੁਛ ਚੀਜ਼ਾਂ ਨਵਾਜ਼ੀਆਂ ਹੁੰਦੀਆਂ ਜਿਹਦੇ ਤੋਂ ਬੰਦਾ ਫਾਇਦਾ ਲੈਂਦਾ ਉਹਨੇ ਪਰਿੰਦਾ ਮੇਰੇ ਅੱਛੇ ਇਹਦੇ 'ਚ ਨਾ ਇੱਕ ਐਕਸਟਰਾ ਚੀਜ਼ ਹੈ ਇਹਦੀ ਬੋਡੀ ਦੇਖੋ ਤੁਸੀਂ ਜਿਹੜਾ ਸ਼ਾਇਦ ਤੁਹਾਨੂੰ ਨਜ਼ਰ ਆ ਰਹੀ ਹੋਵੇ ਅਗਰ ਇਸ ਤਰ੍ਹਾਂ ਮੈਂ ਫੜਾਂਗਾ ਤਾਂ ਖੜੇ ਹੋ ਗਏ ਜ਼ਰਾ ਜ਼ਿਆਦਾ ਇਸ ਤਰ੍ਹਾਂ ਹੀ ਸਮਝ ਲਓ ਜਿਸ ਤਰ੍ਹਾਂ ਕੁੱਬ ਨਹੀਂ ਗਿਲਿਆ ਹਾਂਜੀ ਇਹ ਘੱਟ ਪਰਿੰਦੇ ਹੁੰਦੇ ਨੇ ਬਹੁਤ ਘੱਟ ਅਤੇ ਮਾਣਾ ਭਾਈ ਦਾ ਬੜਾ ਫੇਵਰੇਟ ਉਹਨਾਂ ਨੇ ਕਿਹਾ ਜੀ ਇਹਦਾ ਸ਼ੌਕ ਲਾਜ਼ਮੀ ਕਰਾਓ ਮੈਂ ਕਿਹਾ ਦੋਸਤਾਂ ਨੂੰ ਸ਼ੌਕ ਕਰਾਉਂਦੇ ਹਾਂ ਅਤੇ ਸਾਜੀ ਜਿੰਨੀ ਗੋਲ ਹੱਡੀ ਹੋਏਗੀ ਓਨੇ ਬੋਡੀ ਦੇ ਪਾਰਟ ਸਾਰੇ ਵਾਜ਼ਦਿਆਂ ਨਜ਼ਰ ਆਉਂਦੇ ਓਨਾ ਅਸਲ ਜੇ ਨਾ ਹੱਡੀ ਅਕਸਰ ਦੋਸਤਾਂ ਦਾ ਅੱਗੇ ਜ਼ਿਕਰ ਕੀਤਾ ਚਾਰ ਤਰ੍ਹਾਂ ਦੀ ਹੁੰਦੀ ਹੈ ਨੰਬਰ 1 ਅਸੀਂ ਇਹਨੂੰ ਗਿਣਦੇ ਹਾਂ ਆਪਣੀ ਨਜ਼ਰ ਦੇ ਵਿੱਚ ਹੋ ਸਕਦਾ ਕੋਈ ਸਾਡੇ ਨਾਲ ਇਖਤਲਾਫ ਵੀ ਕਰੇ ਇਹ ਨੰਬਰ 1 ਹੱਡੀ ਮੇਰੀ ਨਜ਼ਰ 'ਚ ਇਸ ਤੋਂ ਬਾਅਦ ਥੋੜ੍ਹੀ ਜਿਹੀ ਇਸ ਤੋਂ ਘੱਟ ਗੋਲ ਦੁਲਾਈ 'ਚ ਹੁੰਦੀ ਹੈ ਉਹ ਵੀ ਠੀਕ ਹੈ ਹਾਲਾਂਕਿ ਫਲੈਟ ਹੱਡੀ ਦਾ ਵੀ ਕਬੂਤਰ ਉੱਡਦਾ ਲੇਕਿਨ ਉਹਦੇ 'ਚ ਇੱਕ ਸ਼ਰਤ ਹੈ ਫਲੈਟ ਹੱਡੀ ਦਾ ਕਬੂਤਰ ਮੁਲਾਇਮ ਹੋਵੇ ਫੁੱਲ ਉੱਡੇਗਾ ਲੇਕਿਨ ਉਹ ਪ੍ਰਵਾਸ 'ਤੇ ਪ੍ਰਵਾਸ ਨਹੀਂ ਦੇਗਾ ਯਾਨੀ ਇੱਕ ਦਿਨ ਉੱਡੇਗਾ ਅਗਲੇ ਦਿਨ ਉਹ ਜਲਦੀ ਬਹੀਏਗਾ ਇਹ ਇੱਕ ਫਰਕ ਆ ਜਾਂਦਾ ਨਾਲ ਜਲਦੀ ਰਿਕਵਰ ਵੀ ਨਹੀਂ ਹੋਏਗਾ ਇਹ ਹੱਡੀ ਦਾ ਕਬੂਤਰ ਬਹਿ ਕੇ 15 ਤੋਂ 20 ਮਿੰਟ ਬਾਅਦ ਨਾ ਪਾਣੀ ਹਜ਼ਮ ਕਰਕੇ ਅਤੇ ਬਿਲਕੁਲ ਖਾਣ ਨੂੰ ਮੰਗੇਗਾ ਫਲੈਟ ਹੱਡੀ ਦਾ ਕਬੂਤਰ ਬਹਿ ਕੇ ਤੁਹਾਨੂੰ 2-3 ਘੰਟੇ ਪਰੇਸ਼ਾਨ ਕਰੇਗਾ ਪਾਣੀ ਨਹੀਂ ਚਲਾਏਗਾ ਆਪਣਾ ਇਹ ਇੱਕ ਫਰਕ ਹੈਗਾ ਦੋਨਾਂ ਪਰਿੰਦਿਆਂ ਦੇ ਵਿੱਚ ਜਿਵੇਂ ਤੁਹਾਨੂੰ ਨਾ ਦੋਸਤਾਂ ਨੂੰ ਇੱਕ ਚੀਜ਼ ਹਨ ਨਾ ਕਿ ਇੱਕ ਮਾਦੀ ਮੈਂ ਇੱਕ ਮੱਗਰ ਪਾ ਕੇ 4 ਪੱਠੀਆਂ ਨਿਕਲੀਆਂ ਜੋੜੇ ਲਾਈਆਂ ਉਹ ਤੁਹਾਨੂੰ ਹੋਰ ਮਜ਼ਾ ਆਏਗਾ ਦੇਖ ਕੇ ਉਹਨਾਂ ਦਾ ਪਰਪੁਰਜ਼ਾ ਐਸੀਆਂ ਸ਼ਾਨਦਾਰ ਨਿਕਲੀਆਂ ਚੈੱਕ ਕਰੋ ਜੀ ਇੰਨੀ ਟੈਡੀਆਂ ਦੀ ਵੀ ਵਾਈਟ ਨਹੀਂ ਹੁੰਦੀ ਹਾਂਜੀ ਚਿੱਟੀਆਂ ਕਾ ਜੋਨ ਥੋੜ੍ਹਾ ਸਾਹ ਜੀ ਕੁਛ ਦੋਸਤ ਪੁੱਛਦੇ ਨੇ ਜੀ ਉਸਤਾਦ ਰਾਤ ਦਾ ਸ਼ਾਗਿਰਦ ਹੋਣ ਲਈ ਕੀ ਕਰਨਾ ਪਏਗਾ ਸਾਨੂੰ ਮਾਸ਼ਾਅੱਲਾ ਸ਼ਾਗਿਰਦ ਲੱਗੇ ਬੜੇ ਨੇ ਅਸਲ ਪਤਾ ਕੀ ਹੈ ਦੋਸਤੋ ਪਤਾ ਮਜ਼ਬੂਰੀ ਇੱਕ ਇਨਸਾਨ ਦੀ ਹੁੰਦੀ
एक बंदे ने विच बड़ा ना डिसहार्ड हो के ना एक कमेंट किया कि उस्ताद जी तुहानू 5,000 दे हार पाइए तो फिर शागिर्द सुन लो ना अल्लाह माफ करे। देखो जी कोई अल्लाह माफी दे हारां दी गल नहीं हुंदी। मैं कहना कि मेरे शागिर्द ज्यादा बेचारे मेरे तरह ही नॉर्मल ही ने, बहुत अमीर नहीं है। मोस्टली 90% मेरे शागिर्द नॉर्मल यानी मेरे तरह के ने, मिडल क्लास कह लो। तो अलहमदुल्ला अल्लाह का बड़ा शुक्र है। असल जी मेरे शागिर्द माशाल्लाह काफ़ी ने, दोस्तों के बड़े फोन आते हैं। मेरे दोस्तों मेरे ना शिकायत ही है कि वट्सअप इन्ना कि मैं कोई अगर हूँ भी मेरा वट्सअप खोल के देख लो 2-3,000 मैसेज जो मैं देखा भी नहीं, इन्नी लाइन लगी है, टाइम नहीं मिलता। फिर सारा दिन दोस्त आते जाते रहते, फिर आप ही कितने जाना होंगे। वो लाइफ बड़ी बिजी हो गई, यानी जिस तरह तुम देखा कल दोस्त आ गए उतों अमरीत के तो वो कबूतर देखे, अच्छ सुबह गुजराने तक आ गए, फिर जुम्मे तो बाद गुजराने तो आ गए, फिर एक जगह से मैच चला गया, फिर तुम मेरे को आ गए। इस तरह लाइफ बड़ी बिजी हो जो तुम किसी को शागिर्द करते हो ना, वो फिर ताड़े दे उत्ते ना एक जिम्मेदारी पैदा हो जाती है कि यार तुम उन्होंने टाइम दो, उन्होंने दसो, एक जिम्मेदारी का काम है। शागिर्दी उस्तादी मजाक नहीं है, जो तुम किसी को शागिर्द करते हो इज्जत है ताड़ी इज्जत एक है ताड़ा, फिर वो फर्ज हो जाता कि उन्होंने टाइम भी देना दसना भी, तो उन्होंने कला बंदा किन्ने क बंद गाइड करेगा या किन्ने क बंद टाइम देगा। हूँ मैं अपने बाद शागिर्दा का फोन नहीं सुनता, उन्होंने बाद दुख होता कि यार समझे कि साल उन्होंने साडा फोन नहीं चुकया, वो इसलिए कि मसरूफियत इन्नी ज्यादा हो जाती। तो मजीद शागिर्द करके फिर बंदा ना फोन सुने ना जवाब दे ना गल करे, वो फिर शागिर्द से ज्यादा नाराज होंगे ने। जरा कोई थोड़ा बहुत प्यार एहतराम होंगे वह भी जाता रहा है। तो वह मैं बात कर अपने दिल च सोचना भी कि काफ़ी शागिर्दा यानी कि बड़ी मुख्तसर जी गल हों, ज़्यादा नहीं मिले जाता। तो वह इस वजह तो शागिर्द तो जिन्ने मर्जी बिठा लीए, जिन्ने मर्जी दोस्तों शागिर्द कर लीए, लेकिन फिर हूँ कला बंदा तुम बिलीव करोगे कि बाजियाँ मेरा आलम हों, मेरा फोन बंद ही नहीं हूँ, एक बंद हों दूसरे का आ जाता कि खाना खान लगे बाद मैं खुद बड़ा अजीब जहा फील हों, खाना भी नहीं खादा जाता, इन्ने फोन आते हैं कि यार ना खाना खादा जाता ना फोन सुने जाते हैं। तो तुम जिन्हें शागिर्द वधदे जाने इंसान की जिम्मेदारी वध जाती, फिर बाजियाँ बड़ी परेशानी, अपने कोतरां भी देखना, फोन भी सुनने दसना भी, तो थोड़ा जहा मुश्किल हो जाता है। होर कोई अल्लाह माफ करे कोई पैसों की वजह नहीं या हारा की वजह नहीं हैगी। बड़े दोस्त मैनू फोन भी कहते हैं जी शागिर्द कर लो, मैं कह यार मैं बाद चो फिर टाइम ना दे सकां, दोस्तों मिल ना सकां या उन्होंने गल ना सुन सकां, तो जाती है। तो असली कोशिश करी कि जो बंदा शौक करने वाला ना जिसकी छत है अच्छा शौक करता, फिर कोशिश करी कि उन्होंने लाजमी शागिर्द कर लीए, ताकि बाकी जो शागिर्द ने वैसे दोस्त भी ने, दोस्ती का रिश्ता बड़ा वड्डा होंदा, वो फोन करके भी पूछ सकते हैं। वैसे भी मैं मैंने कोई फोन है मेरी कोशिश होंगी कि मैं लाजमी रिसीव करा लाजमी सुना, वो चाहे किसी का भी है, तो जो शागिर्द होंगे तुम्हारी की जिम्मेदारी है। तो मेरी कोशिश ज्यादा होंगी कि यार जो लोग शौक के इन ने ना शौक कर रहे हैं उन्होंने शागिर्द कर लेना बेहतर, ताकि ताकि छत भी वधदी है, उन्होंने नाल भी तावन हो जाता और तुम शौक कराइए मगर। एक दिन ये साइज बड़े शानदार ने, हूँ मैं अपना फलक शेर नर के नाल खमगर मादी पा के ना यह पट्टियां रखी ने, यह बैक साइड जो देखो पट्टी दी दम मकसद है जो तुम बाहर का कबूतर पाना है ना मजीद उन्होंने बेहतर करना खराब नहीं करना। यह देखो और पारे का बहुत तेज है, यानी जेडे मेरे बगल पाटे को उन्होंने पर भी कट्ट दिया, ऐसा तेज पारे है। चार भैन जवान हुई चार ही मैं जोड़े लाइया ने उड़ान वास्ते ना क्रास के जोड़े लाइया ने। यह देखो कैसा शानदार कुंदा और बिल्कुल ए सॉफ्ट कुंदा जे, उपरां दी टिपां देखो कैसियां ने, इंडिया तो भी दोस्त है तो कह रहा जी उस्ताद इमरान जैसा कोई नहीं है इनका नहीं। अल्लाह माफ करे ऐसी कुछ भी नहीं है, अल्लाह ताला बड़े गुनाहगार जे बंदे हैं, तो बस अल्लाह ताला दी जात सब वास्ते आसानियां पैदा करे। इंडिया के जो काफ़ी दोस्त उन्होंने को बड़ी माजरत, उन्होंने बड़े वट्सएप के मैसेज आते हैं कल आदि ने, वो नहीं उन्होंने ज़्यादा गलबात होंगी क्योंकि लाइफ बड़ी मसरूफ है, तो उस वजह तो फिर जरा ना कोई दोस्त कहते हैं जी थोड़े को किन्ने जोड़े ने। मेरे को है ने तकरीबन कोई 60-70 जोड़े हैं ने। देखना मादी लाल डोरा है अक्ति जरा रात का टाइम है ज़्यादा वाजिया नहीं हो रहा हूँ ये मैं पिछे लाइट सामने करो ना जी कर इन मैं ना असी इन नाम तो फलक शेर ही दिता लेकिन यदि बैग से एक मगर मादी यानी क्रास है। तो यह देखो कैसी अख नूं मूव कर रही है, बड़ी अकलमंद और सही तरीन कबूतरी और कैसी शानदार अख है जी। हूँ असं इन्हों कहना फलक शेरी क्योंकि साढ़े फलक शेरे का बाप फलक शेर है,
ਹੁਣ ਕਮਗਰ ਮਾਦੀ ਵਿੱਚੋਂ ਕ੍ਰਾਸ ਕਰਕੇ ਕੱਢ ਦਿੱਤੀ ਹੈ। ਮਸਲਨ ਦੋ ਝੋਲਾਂ ਲਈਆਂ ਮਾਦੀ ਤੋੜ ਕੇ ਵਾਪਸ ਕਰ ਦਿੱਤੀ ਅਤੇ ਅੱਗੋਂ ਵਿੱਚੋਂ ਬੱਚੇ ਬਣ ਗਏ। ਅਤੇ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਨੇ ਬੰਦਿਆਂ ਨੂੰ। ਉਹ ਮੈਂ ਤੁਹਾਨੂੰ ਉਹ ਵੀ ਇੱਕ ਦੋ ਪੀਣੇ ਦਾ ਸ਼ੋਅ ਕਰਾਉਂਦਾ ਇਸ ਲਈ। ਉਹ ਪੱਠੀ ਹੈਗੀ ਸੀ 17 ਨੰਬਰ, ਇਹ ਆ ਗਈ ਅੱਗੇ 18 ਨੰਬਰ। ਇਹ ਵੀ ਉਹਦੀ ਭੈਣ ਨੇ, ਇਹ ਵੀ ਦੇਖੋ ਉਹੀ ਪਰ ਆ ਗਿਆ। ਇਹ ਸਗੀਆਂ ਭੈਣਾਂ ਨੇ, ਉਸ ਤੋਂ ਵੀ ਤੇਜ਼ ਪਰ ਆ ਗਿਆ ਉਹਦਾ। ਇਹਨੂੰ ਵੀ ਪਰ ਬੜਾ ਤੇਜ਼ ਹੈ, ਇਹ ਵੀ ਉਹੀ ਪਰ ਆ ਗਿਆ। ਔਰ ਇਹ ਸਰ ਸਲਾਟਾਂ ਬਾਅਦ ਕਬੂਤਰਾਂ ਦੇ ਪਰਾਂ 'ਤੇ ਪੈਂਦੀਆਂ। ਇਹ ਵੀ ਬੜੀ ਕੁਆਲਿਟੀ ਔਰ ਬੜੇ ਮੁਲਾਇਮ ਕਬੂਤਰਾਂ ਦੀ ਨਿਸ਼ਾਨੀ ਜੀ। ਇਹ ਸਰ ਸਲਾਟ ਸਰਵਟਾਂ ਦੇਖ ਲਓ ਕਿ ਦੇਖ ਰਹੇ ਹੋਣਗੇ ਦੋਸਤ ਕਿ ਸਰਵਟਾਂ ਪੈ ਰਹੀ ਕਬੂਤਰ ਤਾਜ਼ੀ ਜਿਹੜਾ ਹੋਇਆ ਜਿਸ ਤਰ੍ਹਾਂ ਟਿਸ਼ੂ ਨੂੰ ਪੈ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ, ਇਹ ਰੇਸ਼ਮ ਕਬੂਤਰ ਦੀ ਲਾਮਤ ਹੈ। ਮੇਰੇ ਕੋਲ ਨਾ 2013 'ਚ ਇੱਕ ਕਬੂਤਰੀ ਉੱਡਦੀ ਸੀ ਵਿਕਟਰੀ, ਉਹ 4 ਦੇ 4 ਤੋਂ ਆਰ ਨਾ 7 ਵਜੇ ਤੋਂ ਬਾਅਦ ਬੈਠੀ ਸੀ। ਉਸ ਸਾਲ ਮੈਂ ਕਾਫੀ ਟੂਰਨਾਮੈਂਟਾਂ ਦੇ ਵਿੱਚ ਨਾ ਇਨਾਮ ਜਿੱਤੇ ਸੀ ਅਤੇ ਉਹ ਮੇਰੇ ਸਾਥ ਜੀ ਆਏ ਨਾ ਜਦੋਂ, ਅਤੇ ਉਦੋਂ ਮੈਨੂੰ ਵੀ ਇਸ ਚੀਜ਼ ਦਾ ਇਲਮ ਨਹੀਂ ਸੀ। ਉਹਨਾਂ ਨੂੰ ਮੈਂ ਮਾਦੀ ਦਾ ਸ਼ੋਅ ਕਰਾਇਆ ਅਤੇ ਉਹਦੇ ਪਰ ਇਸ ਤਰ੍ਹਾਂ ਸਰਵਟਾਂ ਲਏ ਸੀ। ਉਹ ਮੈਨੂੰ ਕਹਿੰਦੇ ਆ ਕਿਉਂ ਜਦੋਂ ਉੱਡਦੀ ਸ਼ਾਮ ਨੂੰ ਪੈਂਦੀ, ਮੈਂ ਕਿਹਾ ਜੀ ਕਿਉਂ, ਕਹਿੰਦੇ ਇਹਦੇ ਦੇਖਣਾ ਸਰਵਟਾਂ ਦੇ ਪਰ ਨੇ ਬੜੀ ਮਿਲਾਈ। ਇਹਦਾ ਦੇਖੋ ਨਾ ਪਰ ਐਂਡ ਤੀਕਰ ਸਰਵਟਾਂ ਨੇ, ਅਗਰ ਦੋਸਤ ਦੇਖ ਰਹੇ ਹੋ ਨਾ, ਇਹ ਸਰਵਟਾਂ ਪੈ ਰਹੀਆਂ ਨੇ ਐਂਡ ਤੱਕ। ਦੋਸਤ ਕਹਿੰਦਾ ਜੀ ਉਸਤਾਦ ਜੀ ਪਲਕ ਨੀਚੇ ਕਾਲੇ ਡੋਰੇ ਕੀ ਕਿਆ ਅਹਿਮੀਅਤ? ਯਾਰ ਗੱਲ ਪਤਾ ਕੀ ਹੈਗੀ, ਉਹ ਕਾਫੀ ਦੋਸਤ ਕਹਿੰਦੇ ਨੇ ਕਿ ਅਕਲ ਦੀ ਲਾਮਤ ਹੈ, ਲੇਕਿਨ ਉਹਦੇ ਨਾਲ ਮੈਂ ਜ਼ਿਆਦਾ ਗ੍ਰਿਪ ਨੂੰ ਔਰ ਅੱਖ ਦੀ ਮੂਵਮੈਂਟ ਨੂੰ ਜ਼ਿਆਦਾ ਤਰਜੀਹ ਦਿੰਦਾ, ਕਿਉਂਕਿ ਕੁਛ ਕਬੂਤਰਾਂ ਦੇ ਕਲਰ ਐਸੇ ਹੁੰਦੇ ਨੇ ਅੱਖਾਂ ਦੇ ਜਿਨ੍ਹਾਂ 'ਚ ਕਾਲਾ ਡੋਰਾ ਨਜ਼ਰ ਨਹੀਂ ਆਉਂਦਾ, ਉਹ ਵੀ ਸ਼ਾਮਾਂ ਤੱਕ ਉੱਡਦੇ ਨੇ। ਅਤੇ ਇਹ ਚੀਜ਼ਾਂ ਆਪਣੇ ਆਪ ਨੂੰ ਬਸ ਜਿਹੜਾ ਨਾ ਥੋੜ੍ਹਾ ਜਿਹਾ, ਜਿੰਨਾ ਜ਼ਿਆਦਾ ਬਰੀਕੀਆਂ ਹੀ ਵੜੋਗੇ ਉਨੀ ਖਰਾਬੀ ਹੋਏਗੀ। ਇਹ ਦੋਨੋਂ ਭੈਣਾਂ ਨੇ 17 ਨੰਬਰ 18 ਨੰਬਰ, ਮੇਨ ਤਾਂ ਹੈਗਾ 88 ਨੰਬਰ ਜੋੜਾ, ਲੇਕਿਨ ਇਹਨਾਂ ਦਾ ਨੰਬਰ 17-18। ਅੱਛਾ ਜੀ, ਆਮਿਰ ਅਹਿਮਦ ਭਾਈ ਉਸਤਾਦ ਜੀ ਅੰਦਰ ਗਏ ਆਤੇ ਹਾਂ ਤਾਂ ਮੈਂ ਕਹਿ ਦਿੱਤਾ ਹੂੰ। ਜਿਨ ਭਾਈਓ ਕੇ ਕਮੈਂਟ ਕਾ ਜਵਾਬ ਨਹੀਂ ਮਿਲ ਰਿਹਾ, ਕਮੈਂਟ ਬਹੁਤ ਜ਼ਿਆਦਾ ਆ ਰਹੇ ਹੈ, ਫਿਰ ਇੱਕ ਕਾ ਜਵਾਬ ਦੇਤੇ ਹੋਵੇ ਥੋੜ੍ਹਾ ਟਾਈਮ ਲੱਗਤਾ, ਉਨਸੇ ਮਾਦਰਤ ਹੈ। ਕਿਉਂ ਜੀ ਉਸਤਾਦ ਜੀ? ਅੱਛਾ ਉਸਤਾਦ ਜੀ, ਇੱਕ ਦੋਸਤ ਹੈਗਾ ਉਹ ਕਹਿੰਦਾ ਜੀ ਉਸਤਾਦ ਜੀ ਆਪਸੇ ਬਾਤ ਕਰਨੇ ਕਾ ਬਹੁਤ ਸ਼ੌਕ ਹੈ, ਮੈਂ ਆਮਿਰ ਅਹਿਮਦ ਕਸ਼ਮੀਰ ਸੇ, ਤੋ ਉਸਤਾਦ ਜੀ ਕੇ ਮੂੰਹ ਸੇ ਮੇਰਾ ਨਾਮ ਹੈ ਇੱਕ ਦਫ਼ਾ, ਉਹਨਾਂ ਨਾਂ ਹੈਗਾ ਜੀ ਆਮਿਰ ਅਹਿਮਦ ਕਸ਼ਮੀਰ ਤੋਂ। ਆਮਿਰ ਅਹਿਮਦ ਸਾਹਿਬ ਬੜੀ ਮਿਹਰਬਾਨੀ, ਤੁਸੀਂ ਸਾਡੀ ਜ਼ਰਾ ਦਵਾਜ਼ੀ ਹੈ, ਤੁਸੀਂ ਇਸ ਕਾਬਲ ਸਮਝਿਆ, ਅਤੇ ਇਨਸ਼ਾਅੱਲਾ ਜ਼ਰੂਰ ਗੱਲ ਕਰਾਂਗੇ, ਤੁਸੀਂ ਕਾਲ ਕਰੋਗੇ ਤਾਂ ਜ਼ਰੂਰ ਗੱਲ ਕਰਾਂਗੇ। ਇਹ ਦੇਖੋ ਨਾ, ਇਹ ਸਭ ਤੋਂ ਵੱਡੀ ਭੈਣ ਨੇ 12 ਨੰਬਰ, ਇਹਦੇ ਪਰਾਂ ਦਿੱਤੇ ਤੁਸੀਂ ਅਗਰ ਦੇਖੋ ਤਾਂ ਸਰਵਟ ਉਸ ਤਰ੍ਹਾਂ ਹੀ ਆ ਰਹੀਆਂ ਨੇ। ਦੇਖੋ ਲੇਕਿਨ ਇਹਦੀਆਂ ਉਹਦੇ ਨਾਲ ਥੋੜ੍ਹੀਆਂ ਜਿਹੀਆਂ ਘੱਟ ਨੇ, ਇਹ ਉਹਨਾਂ ਵੱਡੀ ਹੈ, ਲੇਕਿਨ ਪਰਾਂ ਦੀਆਂ ਟਿੱਪਾਂ ਟੁੱਪਾਂ ਹਰ ਚੀਜ਼ ਉਸੇ ਤਰ੍ਹਾਂ ਹੀ ਆ ਰਹੀ ਹੈ। ਇਹ ਦੁਮਜੇ ਦੀ, ਇਹਨੇ ਬੱਚੇ ਕੱਢੇ ਨੇ, ਬਲਕਿ ਤਿੰਨਾਂ ਭੈਣਾਂ ਨੇ ਬੱਚੇ ਕੱਢੇ ਨੇ, ਇੱਕ ਹੀ ਸ਼ਕਲ ਦੀਆਂ ਨੇ, ਬਿਲਕੁਲ ਸਾਦੀਆਂ ਜਿਹੀਆਂ ਕਬੂਤਰੀਆਂ। ਔਰ ਇਹਨਾਂ ਦੀਆਂ ਬਾਡੀਆਂ ਵੀ ਥੱਲੇ ਦੇਖਣ ਵਾਲੀਆਂ, ਜ਼ਰਾ ਇਹਦੀ ਹੱਡੀ 'ਤੇ ਨਾ ਜੈਸਾ ਲਿਆਓ ਜ਼ਰਾ ਕੈਮਰਾ, ਬੜੀਆਂ ਸ਼ਾਨਦਾਰ ਬਾਡੀਆਂ ਦੀਆਂ ਮਾਲਕ ਨੇ। ਮਸਕਤ ਤੋਂ ਮਾਮਾ ਯੂਸਫ ਸਾਹਿਬ ਸਲਾਮ ਦਿੰਦੇ ਨੇ ਜੀ। ਹਾਂਜੀ ਆਈਸੂ, ਹਾਂਜੀ ਯੂਸਫ ਸਾਹਿਬ ਬੜੇ ਅੱਛੇ ਦੋਸਤ ਨੇ, ਬੜੇ ਨਾਈਸ ਇਨਸਾਨ ਨੇ। ਵਾਹਲੇਕੁਮ ਸਲਾਮ ਜੀ। ਹੋਰ ਬੜੇ ਦੋਸਤ ਨੇ ਜਿਹੜੇ ਫਰਦਨ ਫਰਦਨ ਰਹਿ ਜਾਂਦੇ ਨੇ, ਮਾਜ਼ਰਤ ਅਗਰ ਕਿਸੇ ਦਾ ਨਾਮ ਬੰਦਾ ਨਾ ਲੈ ਸਕੇ। ਇਹ ਚੌਥੀ ਭੈਣ ਹੈ ਜੀ, ਇਹ ਸਭ ਤੋਂ ਛੋਟੀ ਹੈ, ਹੁਣ ਜੋੜੇ ਲਾਈ ਹੈ, ਇਹਨੇ ਮੁੰਡੇ ਉਤਾਰੇ ਨੇ। ਇਹ ਦੁਮਜੇ ਦੀ, ਇਹ ਬੜੇ ਸ਼ਾਨਦਾਰ ਬਦਨ ਦੀ ਮਾਲਕ ਹੈ, ਬਲਕਿ ਮਾਨਾ ਭੈਣ ਮੈਨੂੰ ਕਹਿ ਰਹੇ ਸੀ ਕਿ ਇਹਦਾ ਬਦਨ ਸਾਰੀਆਂ ਭੈਣਾਂ ਨੂੰ ਕੱਟ ਰਿਹਾ। ਇੱਕ ਪਾਕਿਸਤਾਨ ਪਿਜਨ ਸਪੋਰਟਸ ਵਾਲਾ ਕਹਿੰਦਾ ਤੇਜ਼ ਅਤੇ ਸਲੋਅ ਪਰ ਦਾ ਰਸਤਾ ਜੀ ਦਿਖਾਉਣਾ, ਪਰ ਦੂਸਰੀ ਮਾਦੀ ਫੜ। ਅਸਲ ਨਾ ਤੇਜ਼ ਪਰ ਉਹਦੀ ਬਰੀਕੀਆਂ ਤੋਂ ਪਤਾ ਚੱਲਦਾ, ਜਿਹੜਾ ਤੇਜ਼ ਪਰ ਹੁੰਦਾ ਨਾ, ਇਹ ਦੇਖੋ ਇਹਦੀਆਂ ਟਿੱਪਾਂ ਦੇਖ ਲਓ ਤੁਸੀਂ ਬਾਹਰ ਵਾਲੀਆਂ, ਇਹ ਤੇਜ਼ ਪਰ ਦੀ ਲਾਮਤ ਹੈ। ਜਿਹੜਾ ਸਲੋਅ ਪਰ ਹੁੰਦਾ ਉਹਦੀ ਚੌੜਾਈ ਜ਼ਿਆਦਾ ਹੋ ਜਾਂਦੀ, ਉਹ ਕਬੂਤਰ 'ਚ ਖੁਦ ਵੀ ਬਦਨ 'ਚ ਇੰਨੀ ਫੁਰਤੀ ਨਹੀਂ ਹੁੰਦੀ, ਜਿਹਦੀ ਚੌੜਾਈ ਪਰ ਦੀ ਜ਼ਿਆਦਾ ਹੁੰਦੀ ਨਾ, ਉਹਦੇ ਬੋਡੀ 'ਚ ਇੰਨੀ ਫੁਰਤੀ ਹੁੰਦੀ ਵੀ ਨਹੀਂ ਜਿੰਨੀ ਇਹ ਸਲੋਅ ਪਰ ਵਾਲੇ 'ਚ ਹੁੰਦੀ ਹੈ। ਔਰ ਇਹ ਗਹਿਰਾਈ ਜ਼ਿਆਦਾ ਕਰਦਾ,
ਬਹੁਤ ਗਹਿਰਾਈ ਤੱਕ ਜਾਂਦਾ ਹੈ ਔਰ ਨੇਰ ਦੇ ਵਿੱਚ ਵੀ ਕਬੂਤਰ ਬੰਦ ਹੋ ਜਾਂਦੇ ਨੇ ਉਸਤਾਦ ਇਹ ਜਿਹੜੀਆਂ ਚੀਜ਼ਾਂ ਜਿਹਨੇ ਪੁਆਇੰਟ ਹੈਗੇ ਨੇ ਇਹ ਤਸਵੀਰ 'ਚ ਪਤਾ ਲੱਗ ਸਕਦਾ ਜਾਂ ਨੈੱਟ 'ਤੇ ਕਬੂਤਰ ਦਾ ਫਿਰਦੇ ਦਾ ਪਤਾ ਨਹੀਂ ਲੱਗਦਾ ਨਹੀਂ ਲੱਗ ਸਕਦਾ ਮੇਰਾ ਜੈਜੀਮੈਂਟ ਹੀ ਬਸ ਅਸਲ ਜੈਸਾ ਜ਼ਰਾ ਸਮਝ ਨਹੀਂ ਹੋਇਆ ਕਿ ਦੋਸਤਾਂ ਨੂੰ ਗੱਲ ਮੈਂ ਅਲਹਮਦੁਲਿਲਾ ਬੜਾ ਵਿਜ਼ਿਟ ਕੀਤਾ ਪਿਛਲੇ ਦੋ ਸਾਲਾਂ 'ਚ ਨਾ ਚੰਦ ਮੂਵੀਆਂ ਬਣਾਈਆਂ ਵਰਨਾ ਕਾਫੀ ਜਗ੍ਹਾ 'ਤੇ ਮੈਂ ਜਾਂਦਾ ਅਤੇ ਮੂਵੀ ਵਗੈਰਾ ਨਹੀਂ ਬਣਾਉਂਦਾ ਕਿਉਂਕਿ ਜਿਹੜੇ ਦੋਸਤ ਕਹਿੰਦੇ ਕਿ ਯਾਰ ਮੂਵੀ ਬਣਾਓ ਉੱਥੇ ਬਣਾ ਲਈ ਦੀ ਵਰਨਾ ਮੈਂ ਖੁਦ ਨਹੀਂ ਕਦੀ ਸੁਧਾਰ ਕੀਤਾ ਲੱਖਾਂ ਕਬੂਤਰ ਮੈਂ ਪਿਛਲੇ ਦੋ ਸਾਲਾਂ ਹੀ ਦੇਖਿਆ ਜ਼ਿਆਦਾ ਜਿਹੜੇ ਖਰਾਬ ਕਬੂਤਰ ਦੇਖੇ ਨੇ ਨਾ ਉਹ ਇਹੀ ਵਜ੍ਹਾ ਹੋਈ ਹੈ ਕਿ ਤਸਵੀਰ ਦੇ ਵਿੱਚ ਬੜੇ ਖੂਬਸੂਰਤ ਖਲੋਂਦੇ ਨੇ ਅਕਸਰ ਜਿਹੜਾ ਸਹਿਦ ਕਬੂਤਰ ਹੁੰਦਾ ਨਾ ਹਾਰਡ ਹੱਡੀ ਦਾ ਉਹਦੀ ਖਲੋਨੀ ਜ਼ਰਾ ਹੁੰਦੀ ਥੋੜ੍ਹੀ ਜਿਹੀ ਆਪਣੇ ਆਪ ਨੂੰ ਖਿੱਚ ਲੈਂਦਾ ਅਤੇ ਜਿਸ ਤਰ੍ਹਾਂ ਸੇਠ ਵਾਲੇ ਕਬੂਤਰ ਜ਼ਿਆਦਾ ਖਲੋਂਦੇ ਨੇ ਲੇਕਿਨ ਹੁੰਦੇ ਨੇ ਹਾਰਡ ਕਬੂਤਰ ਜ਼ਿਆਦਾ ਅੱਛੇ ਨਹੀਂ ਹੁੰਦੇ ਉਹ ਇਸ ਵਜ੍ਹਾ ਤੋਂ ਖਰਾਬੀ ਵੀ ਜ਼ਿਆਦਾ ਹੀ ਆਉਂਦੀ ਉਹ ਕਬੂਤਰ ਦੋਸਤਾਂ ਨੇ ਦੇਖ ਕੇ ਇਸ ਤਰ੍ਹਾਂ ਫਿਰ ਮਾਮਲਾ ਖਰਾਬ ਹੁੰਦੇ ਨੇ ਪਰ ਅੱਲਾਹ ਤਾਲਾ ਨੇ ਇੱਕ ਨਿਜ਼ਾਮ ਬਣਾਇਆ ਹੈ ਸਭ ਦਾ ਰਿਜ਼ਕ ਲੱਗਾ ਹੋਇਆ ਅਤੇ ਉਹ ਖਰਾਬੀ ਵਾਲੀ ਗੱਲ ਜ਼ਿਆਦਾ ਜਾਂਦੀ ਹੈ ਅਤੇ ਜਿਹੜਾ ਕਬੂਤਰ ਸਾਨੂੰ ਤਾਂ ਨਹੀਂ ਦੇ ਮੈਂ ਨਹੀਂ ਜੱਜਮੈਂਟ ਕਰ ਸਕਦਾ ਤਸਵੀਰ ਦੇ ਵਿੱਚ ਉੱਨੀ ਵੀਹ ਦੇ ਬੰਦਾ ਗੈਸ ਕਰ ਸਕਦਾ 100% ਜਦੋਂ ਪਰਿੰਦਿਆਂ 'ਚ ਹੱਥ 'ਚ ਆਉਂਦੇ ਨਾ ਹੁਣ ਇਹ ਦੇਖੋ ਮਾਦੀ ਮੇਰੇ ਅੱਛੇ ਨਾ ਇਹ ਦੇਖੋ ਇਹਦਾ ਸੀਨਾ ਦੇਖੋ ਇਹ ਪਿੱਛੋਂ ਬੋਤਲ ਤੇਰਾ ਬੰਦ ਹੈ ਇਹ ਬੜੀ ਵੱਡੀ ਕੁਆਲਿਟੀ ਹੈ ਦੂਸਰੀ ਵੀ ਇਸੇ ਤਰ੍ਹਾਂ ਹੀ ਹੈ ਸਾਰੇ ਦੋਸਤਾਂ ਦਾ ਸਲਾਮ ਦਾ ਜਵਾਬ ਦੇ ਦੇਣਾ ਵਾਲੇਕੁਮ ਸਲਾਮ ਰਹਿਮਤੁਲਲਾਹ ਇੱਕ ਮਾਨਾ ਜੱਟ ਭਾਈ ਰੀ ਸਲਾਮ ਦੇਖੋ ਨਾ ਇਹਦੀ ਬੰਦਰ ਦੇਖ ਲਓ ਅੱਗੋ ਸੀਨਾ ਦੇਖ ਲਓ ਇਹ ਪਿੱਛੋਂ ਦੇਖ ਲਓ ਕਿਸ ਤਰ੍ਹਾਂ ਬੋਤਲ ਤੇਰਾ ਇਹ ਬੜੀ ਚੀਜ਼ ਹੈ ਕਬੂਤਰ ਦੀ ਔਰ ਇਹ ਕਸਾਂ ਲੀਆਂ ਨੇ ਸਾਰੀਆਂ ਮੇਰੇ ਜਾਂਦੇ ਜਿਹੜੇ ਪੁਰਾਣੇ ਕਬੂਤਰ ਕੋਈ ਜੱਜਮੈਂਟ ਨਹੀਂ ਹੈਗੀ ਤਸਵੀਰ ਵਿੱਚ ਕਬੂਤਰ ਦੇ ਸਰ ਜੱਜਮੈਂਟ ਗੈਸ ਹੈਗਾ ਬਸ ਗੈਸ ਹੈਗਾ 100% ਨਹੀਂ ਤੁਸੀਂ ਕਹਿ ਸਕਦੇ ਸ਼ੋਰ ਨਹੀਂ ਹੋ ਸਕਦੇ ਕਿਉਂਕਿ ਕਬੂਤਰ ਫਿਰਦਾ ਕੁਛ ਹੋਰ ਹੈ ਜਦੋਂ ਬਾਡੀ ਹੱਥ ਆਉਂਦੀ ਨਾ ਖਾਸ ਤੌਰ 'ਤੇ ਹੱਡੀ ਹੱਥ ਆਉਂਦੀ ਹੱਡੀ ਦੀ ਸ਼ੇਪ ਹਰ ਬੰਦੇ ਦਾ ਇੱਕ ਦੇਖਣ ਦਾ ਪੈਮਾਨਾ ਹੈ ਆਪਣਾ ਆਪਣਾ ਤਰੀਕਾ ਕਰ ਰਿਹਾ ਮੈਨੂੰ ਅੱਲਾ ਨੇ ਇੱਕ ਫਨ ਦਿੱਤਾ ਵੀ ਜਦੋਂ ਬਾਡੀ ਦੇ ਹੱਥ ਪੇਰਨਾ ਨਾਲ ਮੈਨੂੰ ਸਖਤ ਮੁਲਾਇਮ ਦਾ ਪਤਾ ਚੱਲ ਜਾਂਦਾ ਕਿ ਸਖਤ ਦੇ ਮੁਲਾਇਮ ਕਿਸ ਕੈਟਾਗਰੀ ਦੀ ਹੱਡੀ ਹੈ ਕਿਸ ਕੈਟਾਗਰੀ ਦੇ ਜੋੜ ਨੇ ਉੱਥੋਂ ਬੜਾ ਪਤਾ ਚੱਲਦਾ ਅਤੇ ਮੈਂ ਉਹਨੂੰ ਨਹੀਂ ਗੈਸ ਕਰ ਸਕਦਾ 100% ਮੈਂ ਸ਼ੋਰ ਤਾਂ ਹੈਗਾ ਕਿ ਹੁਣ ਮੇਰੇ ਅੱਛੇ ਪਰਿੰਦਿਆਂ ਦੇ ਬਾਰੇ ਮੈਂ ਸ਼ੋਰ ਹਾਂ ਕਿ ਕੀ ਚੀਜ਼ ਹੈ ਹੁਣ ਇਹ ਮਾਦੀ ਹੈ ਇਹਦੀ ਤੁਸੀਂ ਇਹ ਦੇਖੋ ਕਿੰਨੀ ਭਵਾਨ ਬਣਾਉਂਦੀ ਹੈ ਅਗਰ ਉਨਕਾ ਬਲੱਡ ਲਾਈਨ ਅੱਛੀ ਨਾ ਹੋ ਤੋ ਫਿਰ ਵੀ ਉਹ ਅੱਛੀ ਪਰਫਾਰਮ ਕਰੇਗਾ ਜਾਂ ਨਹੀਂ ਬਲੱਡ ਤੇ ਬੋਡੀ ਤੇ ਤੁਸੀਂ ਮੇਰੇ ਖਿਆਲ ਬੜੀ ਦਫਾ ਦੱਸ ਚੁੱਕੇ ਜੀ ਪਰ ਆਪਣੀ ਆਪਣੀ ਸੋਚ ਹੀ ਹੈ ਬਲਕਿ ਮੈਨੂੰ ਨਾ ਇੱਕ ਦੋਸਤ ਨੇ ਉਹਨਾਂ ਨੇ ਦਾਵਤ ਦਿੱਤੀ ਕਿ ਮੈਂ ਸਾਡੇ ਕੋਲ ਆਉਣਾ ਲਾਜ਼ਮੀ ਫਿਰ ਉਹਨਾਂ ਨੇ ਕਿਹਾ ਜੀ ਮੇਰੇ ਜਿਹੜੇ ਭਾਈ ਦੇ ਕਜ਼ਨ ਨੇ ਉਹਨਾਂ ਕਹਿੰਦੇ ਸਾਧ ਵੀ ਕਬੂਤਰ ਬੜੇ ਫੇਲ ਕਰਦੇ ਨੇ ਮੈਂ ਕਿਹਾ ਯਾਰ ਦੋ ਚੀਜ਼ਾਂ ਨੇ ਦੇਖੋ ਮੇਰਾ ਇੱਕ ਰਿਕਾਰਡ ਹੈ ਆਪਣਾ ਔਰ ਇੱਕ ਤਰੀਕਾਕਾਰ ਹੈ ਮੈਂ ਕਿਸੇ ਵੀ ਦੋਸਤ ਦੇ ਕਬੂਤਰ ਦੇਖਣਾ ਨਾ ਤਾਂ ਮੈਂ ਕਦੀ ਕਿਸੇ ਕੋਲੋਂ ਲਿਆ ਹੈ ਅਤੇ ਨਾ ਹੀ ਕਦੀ ਮੰਗਿਆ ਔਰ ਨਾ ਹੀ ਕਦੀ ਮੈਂ ਛਾਂਟੀ ਕਰਕੇ ਕਿਹਾ ਕਿ ਮੈਨੂੰ ਦੇ ਦਿਓ ਨਹੀਂ ਮੈਨੂੰ ਬੜੇ ਦੋਸਤ ਕਹਿਣਗੇ ਸਾਡੇ ਵਕਾ ਦਿਓ ਜਾਂ ਕਰਦੇ ਮੈਂ ਕਿਹਾ ਯਾਰ ਇਹ ਤੁਹਾਡੀ ਡਿਊਟੀ ਹੈ ਕਿਉਂਕਿ ਮੈਂ ਤੁਹਾਨੂੰ ਦੱਸਿਆ ਯਾਰ ਇਹ ਦੱਸ ਤੁਹਾਡੇ ਅੱਛੇ ਜੇ ਇਹ ਤੁਹਾਡੇ 50 ਖਰਾਬ ਜੇ ਰੱਖੋ ਕੱਢੋ ਤੁਹਾਡੀ ਸਿਰ ਭੀੜ ਹੈ ਇਹ 10 ਜੋੜੇ ਵੱਖਰੇ ਲਾ ਲਓ ਇਹ 50 ਜੋੜੇ ਵੱਖਰੇ ਲਾ ਲਓ ਰਿਜ਼ਲਟ ਤੁਹਾਡੇ ਸਾਹਮਣੇ ਆਈਏਗਾ ਅਤੇ ਉਹਦੇ ਵਿੱਚ ਹੈਗਾ ਕਿ ਤੁਸੀਂ ਖੁਦ ਜੱਜਮੈਂਟ ਕਰ ਲਓ ਰਿਜ਼ਲਟ ਉਹਨਾਂ ਦੇਖ ਕੇ ਫਿਰ ਫੈਸਲਾ ਕਰ ਲਓ ਇਹ ਨਹੀਂ ਅਸੀਂ ਕਬੂਤਰ ਨੂੰ ਫੇਲ ਕਰਨਾ ਸਾਡਾ ਮਕਸਦ ਨਹੀਂ ਹੈਗਾ ਅੱਛੀ ਮੇਰੀ ਆਪਣੀ ਕੋਸ਼ਿਸ਼ ਹੁੰਦੀ ਅੱਛਾ ਕਬੂਤਰ ਨਾ ਹੱਥੋਂ ਨਿਕਲੇ ਮੈਂ ਅਕਸਰ ਦੋਸਤਾਂ ਦੇ ਕਬੂਤਰ ਦੇਖਦੇ ਹਾਂ ਕਿੰਨਾ ਵੀ ਹੁੰਦਾ ਹੈ ਨਾ ਸਮਝੋ ਕਿ ਮੈਂ ਬਸ ਐਵੇਂ ਦੇਖ ਦੇਖ ਕੇ ਹੱਥ ਫੇਰ ਕੇ ਛੱਡੀ ਜਾਂਦਾ ਚੰਗਾ ਕਬੂਤਰ ਮੇਰੇ ਅੱਛਾ ਹੈ ਅਤੇ ਮੈਂ ਅਲਹਮਦੁਲਿਲਾ ਨੂੰ ਐਵੇਂ ਨਹੀਂ ਜਾਣ ਦਿੰਦਾ ਹਾਂਜੀ ਮੈਂ ਜੁੰਮੇ ਤੋਂ ਬਾਅਦ ਇੱਕ ਦੋਸਤ ਲੈ ਕੇ ਆਇਆ ਅਤੇ ਉਹਨਾਂ ਨੇ ਬਾਹਰ ਜਾਣਾ ਸੀ ਵਾਪਸ ਉਹ ਕਾਫੀ ਦਿਨਾਂ ਤੋਂ ਕਹਿ ਰਹੇ ਸੀ 100 ਕਬੂਤਰ ਮੈਂ ਦੇਖਿਆ 125 ਕਬੂਤਰ ਹੁੰਦੇ ਮੈਂ ਅੱਧੇ ਘੰਟੇ ਜੀ ਮੈਕਸੀਮਮ ਕਿਉਂਕਿ ਮੈਂ ਦੋਸਤਾਂ ਨੂੰ ਕਹਿੰਦਾ ਕਿ ਤੁਹਾਡੇ ਫੜਨ 'ਤੇ ਟਾਈਮ ਲੱਗਦਾ ਮੇਰੇ ਦੇਖਣ 'ਤੇ ਟਾਈਮ ਨਹੀਂ ਲੱਗਣਾ ਉਹਦੇ ਵਿੱਚ ਇੱਕ ਮਾਦੀ ਪਸੰਦ ਆਈ ਸਿਰਫ ਇੱਕ 125 ਕਬੂਤਰ ਹਾਂਜੀ ਬੜੀ ਗੱਲ ਹੈ ਟੈਡੀ ਮਾਦੀ ਸੀ ਕਾਲੇ ਫੁੱਲੇ ਦੀ ਇੱਕ ਮਾਦੀ ਪਸੰਦ ਆਈ ਮਕਸਦ ਹੈਗਾ ਕਿ ਹੁਣ ਨਹੀਂ ਹੈਗੇ ਅੱਛੇ ਤਾਂ ਅਸੀਂ ਕੀ ਕਰ ਸਕਦੇ ਹਾਂ ਉਹਨੇ ਕਿ ਯਾਰ ਅੱਛੀ ਹੈ ਬਾਕੀ ਫਿਰ ਨਹੀਂ ਹਿਸਾਬ ਦੇ 3-4 ਕਬੂਤਰ ਦਰਮਿਆਨ ਨਹੀਂ ਬਾਕੀ ਬਿਲਕੁਲ ਹੀ ਹਲਕੇ ਨੇ ਉਹ ਰੱਖੇ ਕੱਢੇ ਉਹਦੀ ਸਿਰ ਪੀੜ ਦਾਣਾ ਦੇ ਪਾਉਣਾ ਚੱਲ ਇੱਕ ਚੀਜ਼ ਹੈ ਜੀ ਦਸਵਾਂ ਬਾਕੀ ਗੱਲ ਜਿਹੜੇ ਕਬੂਤਰ ਛਾਂਟੀ ਹੋਏ ਨੇ ਹਾਂਜੀ ਉਧਰ ਲੋਕਾਂ ਨੇ ਜਿਹੜੇ ਕਬੂਤਰ ਛਾਂਟੀ ਹੋਏ ਨੇ ਸਾਧ ਉਹਨਾਂ ਨੇ ਕਰਦੇ ਨੇ ਰਿਜੈਕਟ ਉਹ ਬੜੇ ਲੋਕਾਂ ਨੇ ਰੱਖੇ ਵੀ ਨੇ ਐਂਡ ਫਿਰ ਕੱਢੇ ਹੀ ਐਂਡ ਫਿਰ ਕੱਢਣੇ ਹੀ ਪਏ ਨੇ ਉਹ ਚੀਜ਼ ਨੂੰ ਤੁਸੀਂ ਵੀ ਵੇਖਿਆ ਤੁਸੀਂ ਜਿਹੜੇ ਰਾਹ ਲਏ ਨੇ ਐਂਡ ਕੱਢਣੇ ਹੀ ਪਏ ਇਸ ਤਰ੍ਹਾਂ ਹੀ ਦਸਵਾਂ ਪਰ ਵੱਡਾ ਹੋਏ ਤੇ ਬਰੀਡਿੰਗ ਦੇ ਕੰਮ ਦੇਗਾ ਯਾਰ ਉਹ ਵੀ ਨਾ ਕੰਡੀਸ਼ਨ ਹੁੰਦੀ ਕੰਡੀਸ਼ਨ ਪਤਾ ਕੀ ਹੈ ਬਸ ਕਬੂਤਰ ਨਾ ਅਸੀਂ ਵਿਟਾਮਿਨ ਜ਼ਿਆਦਾ ਪਾਉਂਦੇ ਹੋ ਦਸਵਾਂ ਪਰ ਲੰਬਾ ਕਰ ਜਾਂਦਾ ਕਦੀ ਕਬੂਤਰ ਬਿਮਾਰੀ 'ਚ ਆ ਕੇ ਵੀ ਕਰ ਜਾਂਦਾ
ਕਬੂਤਰ ਦੇ ਪਰ ਦੀ ਸ਼ੇਪ ਦੇਖਣੀ ਪੈਂਦੀ ਕਿ ਇਹਦੇ ਪਰ ਦੀ ਸ਼ੇਪ ਕਿਸ ਤਰ੍ਹਾਂ ਦੀ ਹੈ, ਇਹ ਬਿਮਾਰੀ ਤੋਂ ਨਿਕਲਿਆ, ਕਮਜ਼ੋਰੀ ਤੋਂ ਨਿਕਲਿਆ ਜਾਂ ਜਿਹਨੀਆਂ ਇਸ ਤਰ੍ਹਾਂ ਦਾ, ਇਹ ਚੀਜ਼ਾਂ ਤਾਂ ਥੋੜ੍ਹੀਆਂ ਮੱਦੇਨਜ਼ਰ ਰੱਖਣੀਆਂ ਪੈਂਦੀਆਂ। ਹਾਲਾਂਕਿ ਅਸੀਂ ਦਸਵਾਂ ਪਰ ਵੱਡਾ ਨਹੀਂ ਪਸੰਦ ਕਰਦੇ, ਮੇਰੇ ਕਿਸੇ ਕਬੂਤਰਾਂ ਤੁਹਾਨੂੰ ਸ਼ਾਇਦ ਹੀ ਕੋਈ ਨਜ਼ਰ ਆਵੇ, ਅਤੇ ਮੈਂ ਯਾਨੀ 99% ਮੇਰੀ ਕੋਸ਼ਿਸ਼ ਹੁੰਦੀ ਕਿ ਨਾ ਰੱਖਾਂ, ਲੇਕਿਨ ਬਾਅਦ ਘੱਟ ਬਿਮਾਰੀ 'ਚ ਆ ਕੇ ਕਮਜ਼ੋਰੀ 'ਚ ਆ ਕੇ ਨਿਕਲ ਗਈਆਂ। ਮੋਸਟਲੀ ਬਿਮਾਰੀ ਦੇ ਵਿੱਚ ਬਗਲ ਦਾ ਪਰ ਵੀ ਵੱਡਾ ਹੋ ਜਾਂਦਾ, ਹੋਰ ਵੀ ਹੋ ਜਾਂਦੇ। ਉਹਨੇ ਦੋਸਤਾਂ ਨੂੰ ਇੱਕ ਚੀਜ਼ ਮੈਂ ਦਵਾਂਗਾ, ਇਹ ਮਾਦੀ ਮੇਰੇ ਘਰ ਦੀ ਹੈ ਟੈਡੀ, ਇਹਦੀ ਮਾਂ ਬਗਲ ਪਾਟੀ ਹੈ, ਬਾਪ ਟੈਡੀ ਕਬੂਤਰ ਮਾਂ ਨੇ ਭੰਜ ਨਾਲ ਲਵਾਇਆ ਸੀ, ਉਹਦੇ ਮੈਂ 4-5 ਬੱਚੇ ਕਢਾਏ ਨੇ ਜਿਹੜੇ ਮੇਰੇ ਮਤਲਬ ਦੇ ਸੀ, 2 ਮੈਂ ਰੱਖ ਕੇ ਬਾਕੀ ਉਡਾ ਲੈਂਦੇ, ਅਤੇ ਇਹ ਤੁਹਾਨੂੰ ਸ਼ੋਅ ਕਰਾਉਂਦੇ ਹਾਂ। ਬਾਹਰ ਦਾ ਕਬੂਤਰ ਪਾ ਕੇ ਕੋਸ਼ਿਸ਼ ਹੁੰਦੀ ਕਿ ਆਪਣੀਆਂ ਨੂੰ ਮਜ਼ੀਦ ਅੱਛਾ ਕਰੋ। ਇਹ ਦੇਖੋ ਇਹਦਾ ਪਰ, ਜਿਹੜਾ ਪਰ ਤੁਹਾਨੂੰ ਦਿਖਾ ਰਹੇ ਸੀ ਉਹੀ ਪਰ ਆਏਗਾ, ਸ਼ੇਪ ਦੇਖ ਲਓ ਜੀ, ਕੋਈ ਦਸਵਾਂ ਵੱਡਾ ਨਹੀਂ, ਕੋਈ ਪਰ ਦੀ ਚੌੜਾਈ ਜ਼ਿਆਦਾ ਨਹੀਂ, ਤੀਲੀ ਖਰਾਬ ਨਹੀਂ ਹੋਈ, ਇਹ ਟੈਡੀ ਜੇ ਔਰ ਸ਼ਾਨਦਾਰ ਟੈਡੀ, ਮੇਰੇ ਕੋਲ ਸ਼ਾਇਦ ਐਸੀ ਐਡੀ ਅੱਛੀ ਟੈਡੀ ਕੋਈ ਮਾਦੀ ਹੋਵੇ। ਇਹ ਦੇਖੋ ਦੋਵੇਂ ਦੀ ਥੋੜ੍ਹੀ ਥੱਲੇ, ਇਹਦੀ ਮਾਂ ਬਗਲ ਪੱਟੀ ਹੈ। ਅਸਲ ਜੇ ਸਾਥ ਜੀ ਉਹ ਟੈਡੀ ਹੋਏ ਜਿਹੜਾ ਵੀ ਹੋਏ, ਤੁਸੀਂ ਜਿਹੜੀ ਬੋਡੀ ਲਾਈ ਕਰਦੇ, ਹਾਂਜੀ ਹਾਂਜੀ ਉਹ ਹੋਏ ਤੇ ਫਿਰ ਰੱਖ ਦੇ ਜੇ। ਔਰ ਇਹਦੀ ਐਸੀ ਗੋਲ ਹੱਡੀ ਜੀ ਪੂਰੀ, ਕੇ ਦੇਖੋ ਜਰਾ ਕੈਮਰਾ ਲਿਆਣਾ, ਪੂਰੀ ਕਿਸ਼ਤੀ ਬਣਦੀ ਹੈ, ਐਸੀ ਸ਼ਾਨਦਾਰ ਬਦਨ ਦੀ ਮਾਲਕ ਹੈ। ਹਾਲੇ ਬਿਮਾਰ ਹੋ ਗਈ, ਜਰਾ ਬੱਚੇ ਪਾ ਦੀ ਕਮਜ਼ੋਰ ਹੋ ਗਈ ਥੋੜ੍ਹੀ ਜੀ, ਬੜੀ ਸ਼ਾਨਦਾਰ ਬੋਡੀ। ਇਹਦਾ ਭਰਾ ਜੇ ਇਹ ਦੇਖੋ ਨਾ ਕੈਸਾ ਸ਼ਾਨਦਾਰ ਕੁੰਦਾ ਇਹਦਾ, ਹੁਣ ਕੋਈ ਵੀ ਟੈਡੀ ਹੋਵੇ ਜਿਹਨੂੰ ਇਸ ਤਰ੍ਹਾਂ ਦਾ, ਦੇਖੋ ਜੀ ਪਰ ਦੀ ਤੀਲੀ ਦੀ ਚਮਕ ਦੇਖੋ ਕੈਸੀ, ਜਰਾ ਕਲੋਜ਼ ਕਰਨਾ ਥੋੜ੍ਹੀ ਜੀ, ਤੀਲੀ ਦੀ ਚਮਕ ਦੇਖੋ ਕੈਸੀ ਹੈ। ਇਹ ਉਸਤਾਦ ਜੀ 93 ਨੰਬਰ, ਹਾਂਜੀ 93 ਨੰਬਰ ਜੋੜਾ, ਇੱਕ ਸੁਨੈਣ ਸਾਹਿਬ ਕੋਲ ਪੁੱਠਾ ਉੱਡਣ ਦੇ ਇਹਨਾਂ ਦਾ ਭਰਾ, ਇਹਨਾਂ ਨੇ ਜਦੋਂ ਬੱਚੇ ਉਡਾਉਣੇ ਸ਼ੁਰੂ ਕੀਤੇ ਤਾਂ ਕਹਿੰਦੇ ਸੀ ਬੜਾ ਆਊਟ ਕਲਾਸ ਉੱਡ ਰਿਹਾ, ਅਤੇ ਫਿਰ ਮੈਂ ਰੋਕ ਲਿਆ ਸ਼ਾਇਦ ਤੁਸੀਂ। 93 ਨੰਬਰ ਇੱਕ ਉੱਡਦਾ ਪਿਆ, ਇੱਕ ਜੋੜਿਆ ਜੇ, ਹਾਂਜੀ ਇਹ 2 ਮਹਿਲ ਆ ਜਾਂਦੇ ਭੈਣ ਭਰਾ, ਇਹ ਦੇਖੋ ਇਹਦੀ ਅੱਖ, ਸਗੇ ਭੈਣ ਭਰਾ ਨੇ ਦੋਨੋਂ। ਹੁਣ ਇਹਨਾਂ ਦੀ ਬੈਗ ਤੇ ਮੈਂ ਟੈਡੀ ਪਾਏ ਨੇ, ਇਹਨੇ ਟੈਡੀ ਫੇਰ ਕੇ ਕੱਢਦੇ ਜੀ, ਲੋਹੇ ਦੀ ਧੀ ਨਾਲ ਨਿਕਲੇ ਨੇ, ਹਾਂ ਲੋਹੇ ਦੀ ਧੀ ਨਾਲ, ਲੇਕਿਨ ਟੈਡੀ ਨਾਲ ਬੁਲਾਏ ਨੇ। ਨਾਸਰ ਨਿਆਜ਼ੀ ਸਾਹਿਬ, ਇਹ ਸਮਝ ਨਹੀਂ ਆ ਰਹੀ, ਇੱਕ ਬੱਚਾ ਦੇ ਬਾਈ, ਇਹ ਕੋਈ ਸਮਝ ਨਹੀਂ ਆਈ ਮੁਝੇ। ਹਾਂ ਐਸੇ ਲਿਖੇ ਨਾ ਕਿ ਇੱਕ ਬੱਚਾ ਪਲੀਜ਼, ਕੋਈ ਨਹੀਂ ਆਪ ਆ ਜਾਏ ਉਸਤਾਦ ਜੀ ਸੇ, ਕੋਈ ਆਪਕੀ ਸਿਫਾਰਿਸ਼ ਕਰ ਲੇਂਗੇ, ਇੱਕ ਬੱਚੇ ਕੀ ਕੌਣ ਸੀ ਬਾਤ ਹੈ। ਇਹ ਬੱਚਾ ਆ ਗਿਆ ਜੀ, ਐਸੇ ਟੈਡੀ ਪੱਠੇ ਦਾ ਨਾ ਬੱਚਾ ਵੀ ਪੀਲਾ, ਬਹੁਤ ਸ਼ੁਕਰ। ਇਹ ਦੇਖੋ ਜੀ ਤੁਹਾਨੂੰ ਇਤਫਾਕਨ ਨਾ ਇਹ ਬੱਚਾ ਮੇਰੇ ਹੱਥ ਚ ਆਇਆ ਨਾ, ਤੇ ਇੱਕ ਚੀਜ਼, ਮੇਰੇ ਜਿਹੜੇ ਦੋਸਤ ਮੇਰੇ ਕੋਲ ਬਹਿਣ ਵਾਲੇ ਨਾ, ਜਿੰਨੇ ਵੀ ਮੇਰੇ ਦੋਸਤ ਜਾਂ ਸ਼ਿਗਿਰਦ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ, ਮੈਂ ਛੋਟੇ ਹੋਇਆ ਬੱਚਾ ਲੈ ਕਾਬਕ 'ਚ ਬਾਹਰ ਨਹੀਂ ਉਤਰਦਾ, ਕਾਬਕ 'ਚ ਥੱਲੇ ਨਹੀਂ ਉਤਰਿਆ, ਛੋਟੇ ਬੱਚਿਆਂ ਨਿਸ਼ਾਨੀ ਲਾ ਦੇਣਾ ਕਿ ਜਿਹੜਾ ਮੈਂ ਜੋੜੇ ਪਾਉਣਾ ਹੋਇਆ, ਦੇਖੋ ਇਹ ਨਿਸ਼ਾਨੀ ਮੈਂ ਲਾਈ ਹੈ, ਇਹਨੂੰ ਮੈਂ ਜੋੜੇ ਪਾਉਣਾ, ਇਹਦੇ ਪਰ ਦੀ ਚਮਕ ਦੇਖ ਲਓ, ਇਹ ਦੱਸ ਰਿਹਾ ਕਿ ਮੈਂ ਬਹੁਤ ਮੁਲਾਇਮ ਹਾਂ। ਔਰ ਇਹਦਾ ਪੰਜਾ, ਇਹ 20 ਨੰਬਰ ਜੋੜੇ ਨੂੰ ਲਾਇਆ, ਦੇਖੋ ਨਾ ਬੱਚਾ ਛੋਟਾ, ਇਹਦਾ ਪੰਜਾ ਦੇਖੋ ਕੈਸਾ, ਔਰ ਹਾਲੇ ਇਹਦੇ ਪਰ ਪੂਰੇ ਨਹੀਂ ਆਏ, ਦੇਖੋ ਬਹੁਤ ਛੋਟੇ ਪਰ ਨੇ, ਇਹ ਚੋਗਾ ਲੈਂਦਾ ਕਾਬਕ ਦੇ ਅੰਦਰ, ਅਤੇ ਮੈਂ ਇਹਨੂੰ 8 ਦਿਨ ਪਹਿਲੇ ਨਿਸ਼ਾਨੀ ਲਾਈ ਕਿ ਇਹਨੂੰ ਮੈਂ ਜੋੜੇ ਪਾਉਣਾ। ਸਾਹ ਜੀ ਇਹਦੇ ਹੱਥ 'ਚ ਰੱਖਣਾ, ਦੂਸਰਾ ਭਰਾ ਮੈਂ ਲਿਆ ਕੇ ਤੁਹਾਨੂੰ ਦਿਖਾਉਣਾ, ਉਹਨੂੰ ਨਹੀਂ ਨਿਸ਼ਾਨੀ ਲਾਈ। ਭਾਈ ਜੀ ਖੁੱਲ੍ਹੇ ਜੋੜੋਂ ਕਾ ਕਬੂਤਰ, ਜੋੜੇ ਡਲ ਜਾਤਾ ਲੇਕਿਨ ਸ਼ੇਪ ਅੱਛੀ ਹੋ। ਸਾਹ ਜੀ ਖੁੱਲ੍ਹੇ ਜੋੜਾਂ ਦੇ ਬਾਰੇ ਪੁੱਛ ਰਹੇ ਨੇ ਜੀ, ਸ਼ੇਪ ਅੱਛੀ ਹੋਏ ਤੇ ਚੱਲ ਜਾਏਗਾ। ਇਹਦਾ ਸੱਕਾ ਭਰਾ ਜੀ, ਇੱਕ ਝੋਲਦੇ ਨੇ ਦੋਨੋਂ ਕਾਬਕ ਜੀ ਨੇ, ਇਹਦੀ ਜਿਹੜਾ ਦੁੰਮ ਵੀ ਭਾਰੀ ਹੈ, ਇਹ ਦੇਖੋ ਫਿਰ ਇਹਦਾ ਪਰ, ਇਹਨੂੰ ਦੇਖ ਲਓ ਕੋਈ ਨਿਸ਼ਾਨੀ ਨਹੀਂ ਲਾਈ। ਸਾਹ ਜੀ ਜਿੱਡਾ ਮਰਜ਼ੀ ਅੱਛਾ ਜੋੜਾ ਲੱਗਾ ਹੋਵੇ ਤੇ ਬੱਚੇ ਕੋਈ ਕੋਈ ਫਰਕ ਆਉਂਦਾ, ਦੇਖੋ ਨਾ ਇਹ ਦੋਨੋਂ ਭਰਾ ਨੇ ਸੱਕੇ, ਇੱਕ ਝੋਲਦੇ ਨੇ, ਅਗਰ ਤੁਸੀਂ ਉਡਾਓਗੇ ਨਾ
ਤੇ ਹੋਣਾ ਤਾਂ ਉਹੀ ਜੋ ਮੇਰੇ ਇਲਾ ਨੇ ਕਰਨਾ ਹੈ। ਇਹ ਅਗਰ 11-12 ਵੀ ਬਹਿੰਦਾ ਉਹ ਸ਼ਾਮ ਨੂੰ 4-5 ਵੀ ਬਹਿਣ ਵਾਲਾ, ਇੰਨਾ ਫਰਕ ਹੈ ਦੋਨਾਂ ਭਰਾ, ਇੱਕ ਝੋਲ ਦੇ ਦੋਨੋਂ ਸਗੇ ਭਰਾ ਨੇ, ਇੱਕ ਮਾਂ ਬਾਪ ਦੇ। ਹੁਣ ਇੱਥੇ ਅਸੀਂ ਬਲੱਡ ਨੂੰ ਕੀ ਕਹਾਂਗੇ, ਬਲੱਡ ਉੱਥੇ ਕੀ ਕਰੇਗਾ ਸਾਡਾ, ਇੱਕ ਹੀ ਝੋਲ ਦੇ ਨੇ, ਇੱਕ ਹੀ ਮਾਂ ਬਾਪ। ਇਹਨਾਂ ਤੋਂ ਸ਼ਾਮ 7 ਵਜੇ ਵੀ ਜੇਲ੍ਹ 'ਚ ਬਹਿ ਰਹੇ ਨੇ ਬੱਚਾ ਜਿਹੜਾ ਨਾ, ਅਗਰ ਪੱਕਾ ਹੋ ਗਿਆ, ਗਿੱਜ ਗਿਆ ਸਾਡੇ ਕੋਲ, ਤੇ ਉਹ 4-5 ਵਜੇ ਤੱਕ ਪ੍ਰਵਾਸ ਦੇਗਾ। ਇਹ ਬੱਚਾ ਜਿਹੜਾ ਐਡਾ ਲੰਬਾ ਨਹੀਂ ਜਾਏਗਾ, ਇਹ ਬੰਦਨ ਦਾ ਐਡਾ ਅੱਛਾ ਨਹੀਂ ਹੈਗਾ, ਬੰਦਨ ਦਾ ਨਹੀਂ ਮਿਲੇਗਾ। ਬਸ ਜੀ ਇਹੀ ਦੇਖ ਲੈ ਦੋਸਤੋ, ਇਹੀ ਫਰਕ ਹੈ। ਦੋ ਹੋਰ ਮੈਂ ਤੁਹਾਨੂੰ ਲਿਆ ਕੇ ਦਿਖਾਉਣਾ, ਛੋਟੇ ਬੱਚੇ। ਇਹੀ ਫਰਕ ਹੈ ਕਿ ਕੋਈ ਵੀ ਆਪਣੇ ਕਬੂਤਰ ਕੀ ਬੁਰਾਈ ਨਹੀਂ ਕਰਤਾ, ਹਰ ਬੰਦਾ ਕਹਤਾ ਮੇਰੇ ਸ਼ਾਮ ਹੀ ਉੜਤੇ ਹੈ। ਅਬ ਇੱਕ ਹੀ ਜੋੜੇ ਕੇ ਬੱਚੇ ਉਸਤਾਦ ਜੀ ਲੈ ਕੇ ਆਏ ਹੈ, ਉਹਨਾਂ ਨੇ ਕਿਹਾ ਇੱਕ ਸ਼ਾਮ ਤੱਕ ਉੜੇਗਾ ਔਰ ਇੱਕ ਨਹੀਂ ਉੜੇਗਾ। ਅੱਗੇ ਸੇ ਅੰਦਾਜ਼ਾ ਲਗਾ ਲਿਆ ਆਪ ਲੋਕ ਖੁਦ ਹੀ, ਇੱਧਰ ਇੱਕ ਜੋੜੇ ਕੇ ਇੱਕ ਬੱਚਾ ਉੜ ਜਾਏ ਤਾਂ 10 ਲੋਕ ਜੋੜੇ ਮੈਂ ਡਾਲ ਲੈਤੇ ਹੈ ਬਲੱਡ ਕੇ ਸਰ ਪੇ। ਕਿਉਂ ਜੀ ਉਸਤਾਦ ਜੀ ਸਹੀ ਕਹਿ ਰਹੇ ਹੈ ਜੀ, ਦੋ ਭਰਾ ਪੱਲੇ ਨੇ ਵੀ ਹਾਲੇ ਕਾਬਕ ਜੀ ਦੇ ਥੱਲੇ ਨਹੀਂ ਆਉਂਦੇ, ਛੋਟੇ ਬੱਚੇ ਨੇ। ਇਹ ਦੇਖੋ ਇਹਨਾਂ ਦੇ ਭਰ ਹਾਲੇ ਨਾ ਬਹੁਤ ਛੋਟੇ ਨੇ। ਇਹ ਵੀ ਇੱਕ ਜੋੜੇ ਦੇ ਨੇ, ਇਹ ਮਾਦੀ ਫਲਕ ਸ਼ੇਰ ਹੈ ਅਤੇ ਨਾਲ ਜੰਜਾਲ ਹੈ ਮਾਨੇ ਭਾਈ ਨੇ ਲਵਾਇਆ, ਬਹੁਤ ਤਿੱਖਾ ਸਾਹ ਜੀ। ਹਾਂਜੀ ਇਹਦੇ ਭਰ ਦੀ ਚਮਕ ਦੇਖੋ ਜ਼ਰਾ, ਇਹ ਨਿਸ਼ਾਨੀ ਲਾਈ ਜੀ, ਇਹ ਦੇਖੋ। ਅਤੇ ਇਹ ਬੱਚਾ ਜੇ ਇਹ ਛੋਟਾ ਬੱਚਾ ਬਿਲਕੁਲ, ਹਾਲੇ ਕਾਬਕ 'ਚੋਂ ਨਹੀਂ ਉਤਰਦੇ। ਇਹ ਬਹੁਤ ਮੁਲਾਇਮ ਬੜਾ ਸ਼ਾਨਦਾਰ ਹੈ ਬੱਚਾ, ਇਹਦਾ ਸੀਨਾ ਸੁਨਾ ਵੀ ਬੜਾ ਅੱਛਾ, ਦੁਮ ਦੁਮ ਬੜੀ ਅੱਛੀ ਹੈ। ਇਹ ਇਹਦੀ ਭੈਣ ਸੱਕੀ ਇੱਕ ਝੋਲਦੇ ਨੇ। ਇੱਕ ਦੋਸਤ ਕਹਿੰਦਾ ਉਸਤਾਦ ਜੀ ਆਪ ਹਰ ਟਾਈਮ ਮੁਸਕਰਾਤੇ ਰਹਤੇ ਹੋ, ਆਪ ਗੁੱਸਾ ਨਹੀਂ ਆਤਾ। ਮੇਰੇ ਇੱਕ ਦੋਸਤ ਨੇ ਭਾਈ ਨੇ ਵੱਡੇ ਮੀਆਂ ਨਦੀਮ ਸਾਹਿਬ, ਉਹ ਮੈਨੂੰ ਅਕਸਰ ਕਹਿੰਦੇ ਕਿ ਆਈ ਸਾਹਿਬ ਸਾਨੂੰ ਗੁੱਸਾ ਆ ਜਾਂਦਾ, ਤੁਹਾਡਾ ਜ਼ਰਾ ਫੜਿਆ ਤੁਸੀਂ ਗੁੱਸਾ ਨਹੀਂ ਇੰਨਾ ਕਰਦੇ। ਮੈਂ ਕਿਹਾ ਯਾਰ ਗੁੱਸਾ ਕਰਕੇ ਵੈਸੇ ਵੀ ਹਰਾਮ ਹੈ, ਅਤੇ ਦੂਸਰਾ ਕੋਸ਼ਿਸ਼ ਆ ਜਾਂਦਾ ਇੱਕ ਬਾਤ ਕਰਦਾ ਇਨਸਾਨ ਹੈ, ਆਹ ਕੋਸ਼ਿਸ਼ ਕਰੀ ਦੀ ਕਿ ਬੁਝੀਏ। ਉਹਨਾਂ ਬੱਚਿਆਂ ਨਾਲ ਸੱਕੇ ਇੱਕ ਝੋਲਦੇ ਨੇ, ਇਹਦੀ ਸ਼ਾਰ ਵੱਡੀ ਹੈ ਤਿੱਖੀ, ਇਹ ਮੈਂ ਨਹੀਂ ਪਸੰਦ ਕਰਦਾ। ਉੱਡਣ ਦੀ ਹੱਤੀ ਕਿ ਠੀਕ ਹੈ, ਸੁਪਰ ਨਹੀਂ ਹੈਗਾ, ਇੱਕ ਝੋਲਦੇ ਦੋਵੇਂ ਭਰਾ ਨੇ। ਉਹ ਪੱਠਾ ਇਹ ਪੱਠੀ ਹੈ, ਇਹ ਸ਼ਾਰਪ ਨਿਕਲ ਆਈ ਹੈ, ਹੱਡੀ ਇਹਦੀ ਨਹੀਂ ਅੱਛੀ। ਹੁਣ ਫਿਰ ਮੇਰਾ ਇੱਕ ਸਵਾਲ ਆ ਜਾਂਦਾ ਕਿ ਇੱਕ ਝੋਲਦੇ ਨੇ, ਸੱਕੇ ਭੈਣ ਭਰਾ ਨੇ, ਇੱਕ ਮਾਂ ਬਾਪ ਹੈ, ਦੋਨਾਂ 'ਚ ਬੜਾ ਫਰਕ ਹੈ। ਉਹ ਫਿਰ ਅਗਰ ਅਸੀਂ ਬਲੱਡ ਲੈ ਜਾਵਾਂਗੇ ਤਾਂ ਗੱਲ ਖਰਾਬ ਹੋ ਜਾਂਦੀ। ਇਹ ਚੀਜ਼ ਹੁੰਦੀ ਕਿ ਜੋ ਤੁਸੀਂ ਡਾਂਦੇ ਹੋ ਨਾ, ਹਕੀਕਤ ਪਸੰਦ ਹੋਣਾ ਚਾਹੀਦਾ। ਆਪਣਾ ਗਲਤ ਹੈ ਉਹਨੂੰ ਗਲਤ ਕਹੋ, ਤੁਹਾਡਾ ਸਹੀ ਉਹਨੂੰ ਸਹੀ ਕਹੋ, ਗਲਤ ਨੂੰ ਗਲਤ, ਸਹੀ ਨੂੰ ਸਹੀ ਕਹੋ, ਫਿਰ ਤੁਹਾਡੇ ਸ਼ੋਕ 'ਚ ਆਸਾਨੀ ਪੈਦਾ, ਕਿਸੇ ਨੂੰ ਮਤ ਕਹੋ, ਆਪਣੇ ਆਪ ਨਾਲ ਇਨਸਾਫ ਕਰੋ। ਜਿਹਨੇ ਤੁਹਾਡੇ ਪਰਿੰਦੇ ਨੇ ਨਾ, ਉਹਨਾਂ ਹੀ ਦੇਖੋ ਕਿਹੜਾ ਅੱਛਾ ਨਿਕਲਿਆ, ਇਹਦਾ ਰਿਜ਼ਲਟ ਦੇ ਰਿਹਾ, ਇਹ ਕਿਉਂ ਦੇ ਰਿਹਾ, ਇਹ ਗਲਤ ਨਿਕਲਿਆ, ਇਹਦੇ 'ਚ ਖਰਾਬੀ ਕੀ ਹੈ। ਇਹ ਚੀਜ਼ਾਂ ਤੁਸੀਂ ਨੋਟ ਕਰੋਗੇ, ਕਿਸੇ ਨੂੰ ਬੁਰਾ ਕਹਿਣ ਦੀ ਜ਼ਰੂਰਤ ਨਹੀਂ, ਕਿਸੇ ਦੇ ਕੂਤਰ ਨੂੰ ਬੁਰਾ। ਇੱਕ ਦੋਸਤ ਕਹਿ ਰਿਹਾ ਕਬੂਤਰਾਂ ਦੇ ਗਲੇ 'ਚ ਰੇਸ਼ਾ, ਕੋਈ ਮੈਡੀਸਨ ਦੱਸ ਦਿਓ। ਉਹ ਰੇਸ਼ਾ ਹਮੇਸ਼ਾ ਪੈਦਾ ਹੁੰਦਾ ਮਿਹਦੇ ਦੀ ਖਰਾਬੀ ਨਾਲ, ਯਾਦ ਰੱਖਣਾ। ਉਹਦੇ ਵਿੱਚ ਦੋ ਚੀਜ਼ਾਂ ਨੇ, ਇੱਕ ਤਾਂ ਤੁਸੀਂ ਉਹਨਾਂ ਦੇ ਗਲੇ ਦੇ ਵਿੱਚ ਮੈਟਰੋਡਾਈਨ ਐਥਰੋਸਿਨ ਲੀਫ ਲੋਕਸ ਗੋਲੀ 250 ਔਰ ਡੈਲਟਾ ਕਾਰਟ, ਇਹ ਚਾਰ ਗੋਲੀਆਂ ਪੀਸ ਕੇ ਇੱਕ ਇੱਕ ਚੁਟਕੀ ਪਾਓ, ਉਹਨਾਂ ਦੇ ਗਲੇ 'ਚ ਰੇਸ਼ਾ ਖਤਮ ਹੋ ਜਾਊਗਾ। ਔਰ ਨਾਲ ਸਾਰੇ ਕਬੂਤਰਾਂ ਨੂੰ 3 ਦਿਨ ਤੁਸੀਂ ਮੁਸਲਸਲ ਪਾਉਣਾ, ਜਾਂ ਫਲੈਜਲ ਜਾਂ ਮੈਟਰੋਡਾਈਨ, ਇਹ ਲਾਜ਼ਮੀ ਪਾਉਣਾ। ਨਾਲ ਨੋਵੀ ਡੇਟ ਦੇ ਫਲੈਜਲ ਪਾਓਗੇ ਤਾਂ ਇਨਸ਼ਾਅੱਲਾ ਜਿਹੜਾ ਮਿਹਦੇ ਦੀ ਖਰਾਬੀ ਤੋਂ ਗਿਲਟੀਆਂ ਪੈਦਾ ਹੋ ਰਹੀਆਂ ਨਾ, ਉਹ ਖਤਮ ਹੋ ਜਾਣਗੀਆਂ ਇਨਸ਼ਾਅੱਲਾ। ਜੇ ਨਾਸਰ ਨਿਆਜ਼ੀ ਨੂੰ ਕਹਿ ਦਿਓ ਤੁਸੀਂ ਲਾਹੌਰ ਆ ਜਾਣਾ, ਤੁਹਾਨੂੰ ਇੱਕ ਬੱਚਾ ਦੇ ਦਿਆਂ ਜੀ, ਜ਼ਰੂਰ ਇਨਸ਼ਾਅੱਲਾ। ਉਹਨਾਂ ਦੇ ਬੜੇ ਕਮੈਂਟ ਆ ਗਏ ਨੇ, ਦੇਖੋ ਨਾ, ਸੱਕੇ ਭੈਣ ਭਰਾ ਨੇ, ਇਹਨਾਂ 'ਚ ਬੜਾ ਫਰਕ ਹੈ। ਅਤੇ ਇਹ ਚੀਜ਼ਾਂ ਹੁੰਦੀਆਂ ਆਪਣੀ ਜਜਮੈਂਟ ਹੁੰਦੀ ਇਨਸਾਨ ਦੀ, ਇੱਕ ਦੋ ਪਰਿੰਦਾ ਸ਼ੋਅ ਕਰਾ ਕੇ ਬੰਦ ਕਰਾਉਂਦਾ। ਇੱਕ ਦੋਸਤ ਕਹਿੰਦਾ ਇਹ ਕੌਣ ਹੈ ਜੋ ਬਾਰ ਬਾਰ ਗਿਫਟ ਗਿਫਟ ਕੀ ਬਾਤੇਂ ਕਰੀ ਜਾ ਰਹੇ, ਇੱਕ ਬੱਚਾ ਗਿਫਟ ਦੇ ਦਿਓ। ਨਾਸਰ ਨਿਆਜ਼ੀ ਸਾਹਿਬ, ਅਸੀਂ ਤੁਹਾਡੀ ਸਿਫਾਰਿਸ਼ ਕਰਤੀ ਹੈ, ਤੁਸੀਂ ਲਾਹੌਰ ਆਓਗੇ ਅਤੇ ਕੋਈ ਨਹੀਂ, ਉਸਤਾਦ ਸਾਡੇ ਬੜੇ ਵੱਡੇ ਦਿਲ ਦੇ ਮਾਲਕ ਨੇ, ਅਤੇ ਉਹ ਤੁਹਾਨੂੰ ਦੇ ਦੇਣਗੇ ਇੱਕ ਬੱਚਾ। ਦੇਖੋ ਕੈਸਾ ਇਹ ਕਬੂਤਰ, ਮੇਰਾ ਖੁਦ ਸ਼ਾਮ ਦਾ ਗੁੱਡਿਆ 2021 ਦੇ ਵਿੱਚ ਨਾ, ਇਹ ਕਬੂਤਰ ਮੇਰੇ ਕੋਲ ਬੱਚਾ ਮੈਂ ਪੁੱਟਿਆ ਸੀ 8 ਪਰ ਦਾ, 88 ਨੰਬਰ ਵੱਡੇ ਜੋੜੇ ਦਾ, ਇਹ 4-5 ਵਜੇ ਤੀਕਰ ਬੱਚਾ ਮੇਰੇ ਕੋਲ ਜੇਠ 'ਚ ਬਹਿੰਦਾ ਰਿਹਾ। ਫਿਰ ਅੱਬੂ ਮੇਰੇ ਫੋਤ ਹੋ ਗਏ, ਬਾਜ਼ੀ ਨਹੀਂ ਉਡਾਈ, ਇਹਨੂੰ ਮੈਂ ਘਰ ਲੈਂਦਾ ਸੀ। ਹਾਲਾਂਕਿ ਮੇਰਾ ਕਜ਼ਨ ਸ਼ਬਾਜ਼ ਭਾਈ ਨਾਰਾਜ਼ ਹੋਇਆ ਸੀ, ਉਹਨੇ ਕਿਹਾ ਯਾਰ ਉੜਦਾ ਕਬੂਤਰ ਨਾ ਘਰ ਖੜ, ਮੈਂ ਕਿਹਾ ਯਾਰ ਇਹ ਬੜੇ ਸ਼ਾਨਦਾਰ ਨਿਕਲੇ ਆਇਆ ਅਤੇ ਇਹਦੇ ਕੋਲ ਮੈਂ ਬੜਾ ਕੰਮ ਲਾਂਗਾ। ਇਹਦੇ ਫਸਟ 2 ਬੱਚੇ ਪੱਲੇ ਅਤੇ ਮੈਂ ਛੱਤ 'ਤੇ ਛੱਡਦੇ 90 ਨੰਬਰ,
ਉਹ ਅੱਲਾ ਦਾ ਕਰਮ ਐਸਾ ਹੋਇਆ ਕਿ ਉਹਨਾਂ ਦੇ ਵਿੱਚੋਂ ਇੱਕ ਮੈਂ ਪੁੱਠੀ ਗੋਲ ਕਰ ਲਈ ਸਲੇਟੀ, ਇੱਕ ਮੈਂ ਉਡਾ ਲਈ ਸਲੇਟੀ ਜੋੜੇ ਲਾਈ ਹੈ, ਅਤੇ ਇਹਦੀ ਇੱਕ ਪੁੱਠੀ ਜਿਹੜੀ ਉਡਾਈ ਉਹ 90 ਨੰਬਰ ਐਤਕੀ ਬਾਜ਼ੀ 'ਚ ਪਈ। ਮੈਂ ਜਨਰਲ ਫਿਰਤ ਦੇ ਵਿੱਚ ਜਦੋਂ ਉਡਾਈ ਨਾ ਮਾਦੀ ਉਹ, ਅਤੇ ਰਾਤ ਰਹਿ ਗਈ, ਸੁਬਾਹ ਆਈ ਮੈਂ ਫਿਰ ਬਾਜ਼ੀ 'ਚ ਪਾ ਦਿੱਤੀ। ਅੱਗੋਂ ਪਹਿਲੀ ਬਾਜ਼ੀ ਵੀ ਸ਼ਾਮ ਨੂੰ ਆਉਂਦੀ ਆ ਗਈ, ਉਹਦੇ ਵਿੱਚ ਫਿਰ ਰਾਤ ਰਹਿ ਗਈ, ਫਿਰ ਅੱਗੋਂ ਆਈ ਫਿਰ ਬਾਜ਼ੀ 'ਚ ਪਾ ਦਿੱਤੀ। ਅਤੇ ਪੰਜਵੀਂ ਬਾਜ਼ੀ ਤੀਕਰ ਅੱਛੀ ਉੱਡੀ, ਪੰਜਵੀਂ ਬਾਜ਼ੀ ਵਾਲੇ ਦਿਨ ਨਾ ਸ਼ਾਮ ਨੂੰ ਨਿਕਲੀ ਸੀ 5 ਵਜੇ ਦੀ, ਲੇਕਿਨ ਉਹ ਨਹੀਂ ਬੈਠੀ, ਫਿਰ ਰਾਤ ਰਹਿ ਗਈ। ਇਹ ਵੱਡਾ 90 ਨੰਬਰ ਕਬੂਤਰ ਹੈ, ਇਹ ਲੋਹੇ ਕਬੂਤਰ ਦੇ 89 ਦਾ ਕਬੂਤਰ ਹੈ, ਵੱਡਾ ਲੋਹਾ ਕਬੂਤਰ ਸੀ ਉਹਦੇ, ਯਾਨੀ ਚੌਥੀ ਪੀੜ੍ਹੀ ਹੈ ਜਿੱਥੋਂ ਮੈਂ ਸਟਾਰਟ ਕੀਤੇ ਸੀ। ਇਹ ਉਹਨਾਂ ਦੀ ਤਕਰੀਬਨ ਕੋਈ 8ਵੀਂ 9ਵੀਂ ਪੀੜ੍ਹੀ ਬਣਦੀ ਹੈ ਜਿੱਥੋਂ ਬਗਲ ਪਾਟੇ ਸਟਾਰਟ ਹੋਏ ਨੇ। ਵੀਡੀਓ ਬੰਦ ਕਰਨ ਦੇ ਨਾਲ ਯਾਰ ਦੋਸਤਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ ਨੇ। ਦੋਸਤੋ ਮਾਦਰਾ ਨਾਲ ਮੈਂ ਇੱਕ ਚੀਜ਼ ਸੋਚ ਰਿਹਾ, ਜਿਸ ਤਰ੍ਹਾਂ ਦੋਸਤ ਸਵਾਲ ਜਵਾਬ ਕਰਦੇ ਨੇ ਨਾ ਸਾਡਾ, ਚਲੋ ਜਿਹੜਾ ਥੋੜ੍ਹਾ ਜਿਹਾ ਲੰਮੇ ਕੋਈ ਇਸ ਤਰ੍ਹਾਂ ਦਾ ਨਾ ਪ੍ਰੋਗਰਾਮ ਰੱਖਦੇ ਹਾਂ ਹਫ਼ਤੇ 'ਚ ਇੱਕ ਦਿਨ ਸਵਾਲ ਜਵਾਬ ਦਾ, ਕਿ ਦੋ ਸਵਾਲ ਕਰਨ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਈਏ, ਫਿਰ ਉਹਦੇ 'ਚ ਕਬੂਤਰਬਾਜ਼ੀ ਕਬੂਤਰ ਨਹੀਂ ਦਿਖਾਵਾਂਗੇ, ਫਿਰ ਬੰਦਾ ਦੇਖਦਾ ਲਾਈਵ ਜਿਹੜੇ ਸਵਾਲ ਹੁੰਦੇ ਨੇ ਉਹਨਾਂ ਦੇ ਜਵਾਬ, ਜਿੰਨੇ ਸਾਡਾ ਨਾਕਸ ਜਾਂ ਥੋੜ੍ਹਾ ਬਹੁਤ ਇਲਮ ਹੈ ਉਹਦੇ ਮੁਤਾਬਕ ਦੋਸਤਾਂ ਨਾਲ ਸ਼ੇਅਰ ਕਰਾਂਗੇ। ਇਹ ਕਬੂਤਰਬਾਜ਼ੀ ਵਾਕਈ ਇੱਕ ਸਮੁੰਦਰ ਹੈ ਜੀ, ਕੋਈ ਸ਼ੱਕ ਨਹੀਂ। ਪਰ ਜਿਹੜਾ ਬੰਦਾ ਕਹਿੰਦਾ ਕਿ ਮੈਂ ਬੜਾ ਉਸਤਾਦ ਬਣ ਗਿਆ, ਉਹਦਾ ਇਲਮ ਖਤਮ ਹੋ ਜਾਂਦਾ। ਮੇਰੀ ਖੁਦ ਹਾਲੇ ਤੀਕਰ ਚਾਹਤ ਹੁੰਦੀ ਕੋਈ ਨਵੀਂ ਚੀਜ਼ ਕੋਈ ਬੰਦਾ ਦੱਸਦਾ ਤਾਂ ਉਹਨੂੰ ਮੰਨੋ, ਉਹਦੇ 'ਤੇ ਰਿਸਰਚ ਕਰੋ, ਉਹ 100% ਹੈ ਜਾਂ ਨਹੀਂ ਹੈ ਤੁਹਾਨੂੰ ਰਿਸਰਚ ਕਰਨੀ ਚਾਹੀਦੀ। ਅਗਰ ਕੋਈ ਦੋਸਤ ਸਾਨੂੰ ਕੋਈ ਪੁਆਇੰਟ ਦੱਸਦਾ ਨਾ ਕਿ ਯਾਰ ਇਹ ਪੁਆਇੰਟ ਬੜਾ ਅਹਿਮ ਹੈ, ਤੁਸੀਂ ਉਹਦੇ ਰਿਸਰਚ ਜ਼ਰੂਰ ਕਰੋ, ਉਹਦੇ ਬਾਰੇ ਸੋਚੋ ਜ਼ਰੂਰ। ਹਤਮੀ ਫੈਸਲਾ ਤੁਸੀਂ ਖੁਦ ਕਰਨਾ, ਯਾਨੀ ਕਿ ਬੰਦੇ ਨੂੰ ਪੰਜਾਬੀ ਕਹਿੰਦੇ ਲਾਈ ਲੱਗ ਨਹੀਂ ਹੋਣਾ ਚਾਹੀਦਾ ਕਿ ਜੋ ਕੋਈ ਕਵੇ ਉਹਦੇ ਪਿੱਛੇ ਚੱਲ ਪਵੇ। ਮੇਰੇ ਆ ਕੇ ਸਾਰੇ ਕੋਈ ਫੇਲ ਕਰਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਸਾਰੇ ਇਹਨਾਂ ਨੂੰ ਪਸੰਦ ਕਰ ਲਏ ਮੈਨੂੰ ਫਿਰ ਵੀ ਕੋਈ ਫਰਕ ਨਹੀਂ ਪੈਂਦਾ। ਖੁਸ਼ੀ ਜ਼ਰੂਰ ਹੁੰਦੀ ਅਗਰ ਤੁਹਾਨੂੰ ਕੋਈ ਐਪਰੀਸ਼ੀਏਟ ਕਰਦਾ, ਕੋਈ ਪਰਿੰਦੇ ਨੂੰ ਅੱਛਾ ਕਹਿੰਦਾ, ਲੇਕਿਨ ਇਹ ਨਹੀਂ ਹੈਗਾ ਕਿ ਕੋਈ ਮੇਰੇ ਆ ਕੇ ਫੇਲ ਕਰ ਦੇਗਾ ਅਤੇ ਮੈਂ ਕਹਾਂਗਾ ਯਾਰ ਮੇਰੇ ਕੋਲ ਨਹੀਂ ਚੰਗੇ, ਮੈਂ ਇਹਨਾਂ ਨੂੰ ਕੱਢ ਦਿਆਂਗਾ ਜਾਂ ਮੇਰਾ ਦਿਲ ਪੂਰਾ ਹੋਏਗਾ, ਇਹ ਨਹੀਂ ਮਸਲਾ ਹੈਗਾ। ਸਿਰਫ ਇਹ ਫਰਕ ਹੈਗਾ ਕਿ ਕੋਈ ਦੋਸਤ ਐਪਰੀਸ਼ੀਏਟ ਕਰਦਾ ਕਿ ਤੁਹਾਨੂੰ ਖੁਸ਼ੀ ਹੁੰਦੀ ਕਿ ਯਾਰ ਮੈਂ ਚਲੋ ਸ਼ੋਕ ਕਰਨਾ, ਮਿਹਨਤ ਕਰਨਾ, ਸ਼ੋਕ 'ਚ ਟਾਈਮ ਜ਼ਾਇਆ ਕੀਤਾ, ਮਿਹਨਤ ਕੀਤੀ ਹੈ, ਅੱਲਾਹ ਤਾਲਾ ਨੇ ਚਲੋ ਫਰਾਈਡੇ ਦਾ ਹੀ ਦਿਨ ਰੱਖ ਲਓ ਨਾ, ਫਰਾਈਡੇ ਵਾਲੇ ਫਰਾਈਡੇ ਦਾ ਜਾਂ ਸੈਚਰਡੇ ਦਾ ਕੋਈ ਦਿਨ ਰੱਖਾਂਗੇ ਇਨਸ਼ਾਅੱਲਾ। ਨੂੰ ਤੁਸੀਂ ਕਿਤੇ ਨਾ ਕਿਤੇ ਚਲੇ ਜਾਂਦੇ ਜੇ, ਬਸ ਦੋਨੋਂ ਬਾਹਰ ਫਰਾਈਡੇ ਦਾ ਰੱਖ ਲਓ, ਇਨਸ਼ਾਅੱਲਾ ਰੱਖਦੇ ਹਾਂ ਕੋਈ ਦਿਨ ਐਸਾ। ਫਰਾਈਡੇ ਨੂੰ ਮੈਂ ਨਹੀਂ ਕਿਤੇ ਦੋਨੋਂ ਬਾਹਰ ਜਾਂਦਾ, ਮੈਂ ਕੋਸ਼ਿਸ਼ ਕਰਨਾ ਕਿ ਜੁਮਾ ਵਗੈਰਾ ਘਰ ਹੀ ਰਹੀਏ ਪੜੀਏ ਜੁਮਾ। ਇਹ ਜੀ ਮਲਕ ਹਸਨ ਸਾਹਿਬ ਨੇ ਕੋਈ ਗੁਜਰਾਤ ਤੋਂ ਸਲਾਮ ਦਿੰਦੇ ਨੇ, ਵਾਲੇਕੁਮ ਅਸਲਾਮ, ਕਮੈਂਟ ਉਹਨਾਂ ਦੇ ਆ ਗਿਆ। ਅਤੇ ਮੇਰਾ ਬੜਾ ਫੇਵਰੇਟ ਕਬੂਤਰ ਹੈ, ਖੁਦ ਵੀ ਬਹੁਤ ਉੱਡਿਆ, ਇਹਦੀ ਧੀ ਵੀ ਬਹੁਤ ਉੱਡੀ ਹੈ, ਦੇਖਣਾ ਇਹਦਾ ਸੀਨਾ। ਸਾਦਾ ਜਿਹਾ ਕਬੂਤਰ ਹੈ ਜੋਂਸੇ ਦਾ, ਮਕਸਦ ਹੈਗਾ ਕਿ ਕਬੂਤਰ ਅੱਛਾ ਉਹਨਾਂ ਨੂੰ ਦੱਸ ਦਿਓ ਜੀ, ਉਹ ਮੈਸੇਜ ਆਉਣ ਲੱਗ ਪੈਣਗੇ, ਇੱਕ ਦਿਨ ਦੱਸ ਦਿਓ ਅਤੇ ਟਾਈਮ ਦੱਸ ਦਿਓ ਕਿਹੜੇ ਟਾਈਮ। ਇਨਸ਼ਾਅੱਲਾ ਜੁਮੇ ਵਾਲੇ ਦਿਨ ਅਸੀਂ ਕੋਸ਼ਿਸ਼ ਕਰਾਂਗੇ, ਜੁਮੇ ਤੋਂ ਬਾਅਦ 3 ਵਜੇ ਨਾ, ਹਰ ਜੁਮੇ ਦੇ 3-4 ਵਜੇ 3-4 ਵਜੇ ਲਾਈਵ ਹੋਈਏ, ਕੋਈ 1.5 ਘੰਟੇ ਅਸੀਂ ਦੋਸਤਾਂ ਨਾਲ ਸਵਾਲ ਜਵਾਬ ਕਰੀਏ, ਇਨਸ਼ਾਅੱਲਾ ਮਜ਼ਾ ਆਏਗਾ ਦੋਸਤਾਂ ਨੂੰ, ਉਹ ਕਾਫੀ ਚੀਜ਼ਾਂ ਨੇ। ਹੁਣ ਮੈਂ ਇੱਕ ਦੋਸਤਾਂ ਨੂੰ ਬੜੀ ਮਜ਼ੇਦਾਰ ਚੀਜ਼ ਦੱਸਾਂ, ਮੇਰੇ ਵਾਸਤੇ ਜਿੰਨੇ ਕਬੂਤਰਬਾਜ਼ ਨੇ ਕੋਈ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਕਾਬਲੇ ਇਹਤਰਾਮ ਨੇ, ਸਾਰੇ ਮੇਰੇ ਵਾਸਤੇ ਮੌਸਮ ਨੇ। ਉਹਦੀ ਵਜ੍ਹਾ ਕੀ ਹੈ ਕਿ ਸਾਡਾ ਸ਼ੌਕ ਹੈ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਘੱਟ ਅਤੇ ਕਬੂਤਰਬਾਜ਼ਾਂ ਨੂੰ ਬਹੁਤਾ ਮਿਲਦੇ ਹਾਂ, ਸਾਡੀ ਕੋਈ ਲਾਈਫ ਦਾ ਸਿਲਸਿਲਾ ਹੀ ਐਸਾ, ਉਹਦਾ ਸ਼ੌਕ ਵੀ ਐਸਾ ਕਿ ਦੋਸਤ ਆ ਕੇ ਬਹਿਣ, ਚਾਹ ਪੀਏ, ਗੱਪਸ਼ਪ ਲਾਈਏ, ਇਹਦੇ ਵਿੱਚ ਇਹਨਾਂ ਦਿਲ ਨੂੰ ਇੱਕ ਅਜੀਬ ਜਿਹੀ ਖੁਸ਼ੀ ਔਰ ਸਕੂਨ ਮਿਲਦਾ। ਅਤੇ ਮਜ਼ੇਦਾਰ ਗੱਲ ਇਹ ਹੈਗੀ ਕਿ ਕਬੂਤਰ ਦੇਖ ਫੜਨ ਦਾ, ਦੇਖਣ ਦਾ ਮੇਰੇ ਕੋਲ 100 ਬੰਦਾ ਆ ਕੇ ਪਵੇ ਨਾ, 100 ਬੰਦਾ ਫੜ ਕੇ ਕਬੂਤਰ ਦੇਖੇ, ਅਤੇ ਮੈਂ 100 ਨੂੰ ਜੱਜ ਕਰ ਲੈਣਾ ਕਿੰਨੇ ਕੀ ਦੇਖਿਆ 1 ਮਿੰਟ 'ਚ। ਜਦੋਂ ਇੱਕ ਬੰਦੇ ਕਬੂਤਰ ਤੁਸੀਂ ਫੜ ਕੇ ਦੇਖਣਾ ਨਾ, ਮੈਂ ਦੋਸਤਾਂ ਨੂੰ ਜੱਜ ਕਰ ਲੈਂਦਾ ਇਹਨੇ ਕੀ ਦੇਖਿਆ, ਅਤੇ ਮੈਨੂੰ ਪਤਾ ਚੱਲ ਜਾਂਦਾ ਕਿ ਕਿਹੜਾ ਦੋਸਤ ਨੂੰ ਕੀ ਪਤਾ ਅਤੇ ਕਿਹੜਾ ਕੀ ਦੇਖਣ ਦਿਆ। ਇੱਕ ਮੇਰੇ 'ਚ ਇੱਕ ਅੱਛੀ ਆਦਤ ਹੈ ਜਾਂ ਬੁਰੀ ਆਦਤ ਹੈ ਮੈਨੂੰ ਨਹੀਂ ਪਤਾ, ਲੇਕਿਨ ਅਗਰ ਮੈਂ 10 ਜਾਂ 100 ਬੰਦੇ ਨੂੰ ਸ਼ੋਅ ਕਰਾਉਂਦਾ ਨਾ, ਅਤੇ ਜਦੋਂ ਇੱਕ ਕਬੂਤਰ ਫੜ ਕੇ ਉਹ ਦੇਖਦੇ ਨੇ, ਮੈਂ ਜੱਜ ਕਰ ਲੈਂਦਾ ਕਿ ਇਹਨੇ ਕੀ ਦੇਖਿਆ ਇਸ ਬੰਦੇ ਨੇ, ਕੀ ਚੀਜ਼ ਦੇਖ ਰਹੇ ਔਰ ਕੀ ਨਹੀਂ ਦੇਖੀ, ਔਰ ਕਿਹੜੀ ਚੀਜ਼ ਜ਼ਰੂਰੀ ਸੀ ਇਹਨੇ ਨਹੀਂ ਦੇਖੀ, ਮੈਂ ਫਿਰ ਉਸ ਹਿਸਾਬ ਨਾਲ ਫਿਰ ਸ਼ੋਅ ਕਰਾਂਗਾ। ਕਰਾਚੀ ਦਾ ਚੱਕਰ ਕਹਿ ਰਹੇ ਜੀ, ਕੋਈ ਦੋਸਤ ਹੈਗਾ ਕਮੈਂਟ ਕਰੀ, ਇਨਸ਼ਾਅੱਲਾ ਜੀ ਕੋਸ਼ਿਸ਼ ਹੈਗੀ ਹੈ, ਖੁਆਇਸ਼ ਵੀ ਹੈਗੀ ਇਨਸ਼ਾਅੱਲਾ ਜ਼ਰੂਰ, ਕਿ ਸਾਰੇ ਕਾਫੀ ਸ਼ਹਿਰ ਫਿਰੇ ਨੇ, ਸਿੰਧ ਹੀ ਰਹਿ ਗਿਆ, ਕਰਾਚੀ ਵੀ ਚੱਕਰ ਲੱਗ ਹੀ ਜਾਣਾ ਜਦੋਂ ਅੱਲਾ ਮਨਜ਼ੂਰ ਹੋਏਗਾ। ਇੱਕ ਬਗਲ ਪਾਟੇ ਦਾ ਸ਼ੌਕ ਕਰਵਾ ਦਿਓ, ਕਰਵਾ ਦਿਓ। ਤਾਂ ਕਿ ਉਸਤਾਦ ਨਾਲ ਦੋਸਤਾਂ ਦੇ ਜਿਹੜੇ ਵਿੱਚ ਕਮੈਂਟ ਆਉਂਦੇ ਨੇ, ਜਿਹੜੇ ਕੋਈ ਸਵਾਲ ਜਵਾਬ ਪੁੱਛਦੇ ਨੇ, ਉਹ ਨਾਲ ਨਾਲ ਸ਼ੇਅਰ ਹੁੰਦੇ ਰਹਿਣ ਨਾ, ਅਤੇ ਫਿਰ ਵੀ ਲੋਕਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ, ਕੋਈ ਜਿਹੜਾ ਦੋਸਤ ਸਵਾਲ ਕਰਦਾ ਉਹਨੂੰ ਅੱਗੋਂ ਜਵਾਬ ਵੀ ਮਿਲੇ। ਅਗਰ ਖਾਲੀ ਵੀਡੀਓ ਆਪਾਂ ਦਿਖਾਈ ਜਾਂ, ਮੇਰੇ ਕੋਲ ਨਾ ਅਸ਼ਫਾਕ ਨਜ਼ੀਰ ਆਇਆ ਇੰਟਰਵਿਊ ਕਰਨ ਵਾਸਤੇ, ਅੱਲਾਹ ਤਾਲਾ ਨੂੰ ਸਿਹਤ ਤੰਦਰੁਸਤੀ ਦੇਵੇ, ਹਯਾਤ ਮੌਜੂਦ ਹੈ,
ਉਹਨੇ ਮੇਰੇ ਨਾਲ ਗੱਲ ਕੀਤੀ ਕਿ ਜੀ ਮੈਂ ਰਜਿਸਟਰ 'ਤੇ ਸਵਾਲ ਜਵਾਬ ਲਿਖੇ ਨੇ ਤੁਹਾਨੂੰ ਕੁਝ ਦੱਸਾਂ। ਮੈਂ ਕਿਹਾ ਯਾਰ ਅਗਰ ਤੇਰੇ ਕੋਲੋਂ ਸਵਾਲ ਪੁੱਛ ਕੇ ਮੈਂ ਤੈਨੂੰ ਜਵਾਬ ਦੇਣੇ ਤਾਂ ਮੈਨੂੰ ਕਰਦਾ ਫਿਰ ਮੇਰੀ ਕਾਹਦੀ ਸਾਦੀ ਹੋਈ। ਜਿੰਨੇ ਤੇਰੇ ਕੋਲ ਸਵਾਲ ਨੇ ਕਬੂਤਰ ਵਾਲੀ ਦੇ ਘਰ ਜਵਾਬ ਮਿਲਣਗੇ, ਕੋਈ ਮਸਲਾ ਨਹੀਂ ਹੈਗਾ। ਜਵਾਬ ਦਿੱਤੇ ਐਂਡ ਉਹ ਰਜਿਸਟਰ ਭੁੱਲ ਗਿਆ ਜਾਣ ਲੱਗਾ। ਫਿਰ ਮੈਂ ਲੜਕੇ ਦੇ ਹੱਥ ਉਹਦੇ ਪਿੱਛੇ ਭੇਜਿਆ, ਮੈਂ ਯਾਰ ਰਜਿਸਟਰ ਦੇ ਗਿਆ ਉਹਨੂੰ। ਤੇ ਮਕਸਦ ਹੈਗਾ ਕਿ ਕਬੂਤਰਬਾਜ਼ੀ ਦੇ ਮੁਤਲਿਕ ਸਵਾਲ ਹੋਵੇ ਨਾ, ਇਨਸ਼ਾਅੱਲਾ ਦਾ ਜਵਾਬ ਵੀ ਮਿਲੇਗਾ ਔਰ ਮੁਕੰਮਲ ਜਵਾਬ ਮਿਲੇਗਾ ਇਨਸ਼ਾਅੱਲਾ। ਲੋ ਜੀ ਮੁਜਾਹਿਦ ਸਾਹਿਬ, ਤੁਸੀਂ ਜ਼ਰਾ ਥੋੜ੍ਹਾ ਜਿਹਾ ਪਿੱਛੇ। ਇਹ ਨਾ ਮੇਰਾ 80 ਨੰਬਰ ਕਬੂਤਰ ਹੈ, ਇਹਦੇ ਪਰ ਵੀ ਦੇਖੋ ਤੁਸੀਂ ਨੰਬਰ 1 ਇਹ ਜੀ ਉਸਤਾਦ ਜੀ ਦੱਸ ਦਿਓ ਕਿਹੜਾ ਦੋਸਤਾਂ ਨੂੰ। ਇਹ ਬਗਲ ਪਾਟਾ ਕਬੂਤਰ 80 ਨੰਬਰ, ਇਹਦੇ 3 ਭੈਣ ਭਾਈ ਐਤਕੀ ਮੇਰੇ ਕੋਲ ਉੱਡ ਰਹੇ ਸਨ ਜੇੜ ਦੀਆਂ ਫਿਰਤਾਂ 'ਚ। ਇਤਫਾਕਨ ਬਾਜ਼ੀ 'ਚ ਨਹੀਂ ਕੋਈ ਆ ਸਕੇ, ਇਹ ਕਿਹਦੀ ਭੈਣ ਸੀ। ਮੈਂ ਜਦੋਂ ਪਟਾਈ ਕੀਤੀ ਨਾ ਕਬੂਤਰਾਂ ਦੀ, ਅਤੇ ਮੈਂ ਕਿਹਾ ਜੀ ਸਭ ਤੋਂ ਤਗੜੀ ਖੁੱਡੇ ਦੀ ਇਹਦੀ ਭੈਣ ਕਬੂਤਰੀ 80 ਨੰਬਰ। ਉਹ ਵਿਚਾਰੀ ਰਾਤ ਰਹਿ ਕੇ ਆਈ, ਅਗਲੇ ਦਿਨ ਉਹ ਅਸੀਂ ਛੱਤ 'ਤੇ ਨਹੀਂ ਸਾਂ ਮੌਜੂਦ। ਅਗਲੇ ਦਿਨ ਸ਼ਾਮ ਨੂੰ ਆਈ ਅਤੇ ਨਾਲ ਇੱਕ ਨਾ ਸਾਡੇ ਵਾਲਾ ਸੇਮ ਕਲਰ 'ਚ ਔਰੇਂਜ, ਉਹ ਪਿੱਛੋਂ ਰੁਲਦੀ ਰਲਾਉਂਦੀ ਆਈ ਅਤੇ ਉੱਥੇ ਜਾਲ 'ਤੇ ਬਹਿ ਗਈ, ਉੱਥੇ ਬੈਠੀ ਬੈਠੀ ਮਰ ਗਈ। ਉਹ ਐਕਸਪਾਇਰ ਹੋਈ ਸਾਨੂੰ ਮਿਲੀ। ਅਤੇ ਇਹਦਾ ਭਰਾ ਟਾਂਕਿਆ ਮੇਰੇ ਕੋਲ ਨਾ ਬੜਾ ਅੱਛਾ ਉੱਡਦਾ ਸੀ, ਦੋ ਦਫਾ ਟਾਂਕਿਆ ਰਾਤ ਰਹਿ ਕੇ ਵੀ ਆਇਆ, ਅਤੇ ਬੁਰਾ ਲਓ ਵੀ ਫਿਰ ਇੱਕ ਦਿਨ ਰਾਤ ਰਹਿ ਗਿਆ ਤਾਂ ਨਹੀਂ ਆਇਆ। ਕਿਉਂਕਿ ਕੁਛ ਕਬੂਤਰ ਐਸੇ ਹੁੰਦੇ ਨੇ, ਇਹ ਦੇਖੋ ਨਾ ਇਹਦੀ ਪਰ ਦੇਖੋ ਕੈਸੀ ਕਮਾਨ ਬਣ ਰਹੀ ਹੈ, ਔਰ ਪਹਿਲਾ ਪਰ ਔਰ ਤੀਲੀਆਂ ਦੇਖੋ ਇਹਦੀ। ਹਾਂਜੀ, 10ਵਾਂ ਪਰ ਛੋਟਾ ਜੀ ਇਹਦਾ। ਔਰ ਦੂਸਰਾ, ਕੁਛ ਪਰਿੰਦੇ ਐਸੇ ਹੁੰਦੇ ਨੇ ਜਿਹੜੇ ਯਾਦਾਂ ਛੱਡ ਜਾਂਦੇ ਨੇ, ਮੋਰ ਨਹੀਂ ਖਾਂਦੇ। ਉਹ ਫਿਰਤਾਂ 'ਚ ਇੰਨੇ ਕੁੜਦੇ ਨੇ ਕਿ ਮਾਲਕ ਵਾਸਤੇ ਸਿਰਫ ਯਾਦਾਂ ਛੱਡ ਜਾਂਦੇ ਨੇ। ਇਹ ਦੇਖੋ ਨਾ ਇਹਦੀ ਪਰ ਤੀਲੀ ਕੈਸੀ ਹੈ। ਅਸਲ 'ਚ ਇਹ ਕਲਾਸ ਇੱਕ, ਯਾਨੀ ਮੇਰੀ ਨਜ਼ਰ 'ਚ ਇਹ ਨੰਬਰ 1 ਪਰ ਹੈ। 7ਵਾਂ ਪਰ ਦਿਖਾਓ ਦੋਸਤਾਂ ਨੂੰ, ਕਲੀਅਰ ਕਰਕੇ ਨਾ। ਹੁਣ ਮੈਂ ਦੋਸਤਾਂ ਨੂੰ ਅੱਜ ਇੱਥੇ ਇੱਕ ਜਵਾਬ ਦੇਣਾ ਚਾਹਾਂਗਾ। ਅਸਲ ਨਾ ਕਾਫੀ ਲੋਕ 7ਵੇਂ ਪਰ 'ਤੇ ਗੱਲ ਕਰਦੇ ਨੇ, ਹਾਲਾਂਕਿ ਇਹਦਾ ਕੋਈ ਤਲਕ ਨਹੀਂ ਹੈਗਾ ਪਰਵਾਸ ਦੇ ਨਾਲ। ਕਬੂਤਰ ਦੀ ਬਗਲ ਦੀ ਵੀ ਬੜੀ ਅਹਿਮੀਅਤ, 3 ਪਰ ਪੁੱਟ ਦਿਓ, 2 ਪੁੱਟ ਦਿਓ, ਕਬੂਤਰ ਦੀ ਪਰਵਾਸ ਘੱਟ ਜਾਏਗੀ। ਕਬੂਤਰ ਦੇ ਪਰਾਂ ਦੇ ਤੋਂ ਪਰੀ ਪੁੱਟ ਦਿਓ, ਕਬੂਤਰ ਦੀ ਪਰਵਾਸ ਘੱਟ ਜਾਂਦੀ। ਲੇਕਿਨ ਜਿਹੜੀ ਕਬੂਤਰ ਦੀ ਜੱਜਮੈਂਟ ਹੈ ਨਾ ਪਰਵਾਸ ਦੀ, ਉਹ 7ਵੇਂ ਪਰ ਨਾਲ ਕੋਈ ਤਲਕ ਨਹੀਂ। ਮਸਲਨ ਉਹ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦਾ, ਇਹ ਤੁਸੀਂ ਇੱਧਰ ਇਹਦਾ ਕੈਮਰਾ ਲਿਆਓ। ਇਹ ਪਹਿਲੇ ਪਰ ਦੀ ਸ਼ੇਪ ਦੇਖ ਲਓ, ਇਹਦਾ ਪਹਿਲਾ ਪਰ ਇਹਦੀ ਸ਼ੇਪ ਦੇਖ ਲਓ। ਇਹ ਐਂਡ ਦੀ ਕਰੀ ਜਿਹੀਆਂ ਚੱਲਦੀਆਂ ਜਾ ਰਹੀਆਂ, ਤਾਂ ਕਿ 7ਵਾਂ ਪਰ ਵੀ ਆ ਗਿਆ। ਇਹ 7ਵਾਂ ਪਰ, ਇਹ 8ਵਾਂ ਆ ਗਿਆ, ਇਹ 9ਵਾਂ, 10ਵਾਂ। ਇਹ ਕਿ ਪਿੱਛੋਂ ਕਾਰਡ ਚੱਲਦੀ ਆ ਰਹੀ ਹੁੰਦੀ ਪਰ ਦੀ, ਇਹ ਵਾਰੀ ਬੈਲ ਬੰਦ ਕਰ ਲਓ ਭਾਵੇਂ ਆਪਣੀ। ਦੇਖੋ ਨਾ ਇਹ ਪਹਿਲੇ ਪਰ ਦੀ ਸ਼ੇਪ ਚੱਲਦੀ ਆ ਰਹੀ ਹੈ, ਪਹਿਲਾ, ਦੂਸਰਾ, ਤੀਸਰਾ, ਚੌਥਾ, 5ਵਾਂ, 6ਵਾਂ, 7ਵਾਂ। ਅਤੇ ਇਹਦਾ ਕੋਈ ਐਸਾ ਮਸਲਾ ਨਹੀਂ ਹੈਗਾ। ਇਹ 2 ਪਰਾਂ ਦੀ ਖਾਸ ਅਹਿਮੀਅਤ ਇੱਕ ਹੈ, ਔਰ ਅਸੀਂ 8ਵੇਂ ਪਰ ਨੂੰ ਬੜਾ ਪਸੰਦ ਕਰਦੇ ਹਾਂ। ਜਿਹਦਾ 8ਵਾਂ ਪਰ ਛੋਟਾ ਹੋਵੇ ਨਾ, ਮਸਲਨ 10ਵੇਂ ਤੋਂ ਜ਼ਿਆਦਾ ਡੋਨ ਹੈ, ਉਹ ਮੈਂ ਨਹੀਂ ਲਾਈਕ ਕਰਦਾ। ਅਸੀਂ ਪਸੰਦ ਕਰਦੇ 8ਵਾਂ, 10ਵਾਂ, ਜਾਂ ਬਰਾਬਰ ਹੋਣ, ਜਾਂ 3ਵਾਂ ਬਰਾਬਰ ਹੋਣ, 9ਵਾਂ 'ਚ ਹੋਵੇ। ਜ਼ਰਾ ਸ਼ੇਪ ਦਿਖਾਓ, ਇਹ 8ਵਾਂ ਪਰ ਹੈ। ਅੱਛਾ, 8ਵੇਂ ਪਰ ਦੇ ਵਿੱਚ ਨਾ ਇੱਕ ਚੀਜ਼ ਹੋਰ ਹੈ, ਇੱਕ ਤਾਂ ਇਹਦੀ ਲੰਬਾਈ, ਔਰ ਇੱਕ ਇਹਦੇ ਵਿੱਚ ਨਾ ਮੈਂਗੋ ਪਰ ਆਉਂਦਾ। ਮੈਂਗੋ ਪਰ ਅਸੀਂ ਕਹਿੰਦੇ ਹਾਂ, ਉਹਦੀ ਇੱਥੋਂ ਨਾ ਚੁੜਾਈ ਵੱਧ ਜਾਂਦੀ, ਚੁੜਾਈ ਵੱਧ ਕੇ ਇਸ ਤਰ੍ਹਾਂ ਜਾਂਦਾ ਅੱਗੋਂ, ਇਸ ਤਰ੍ਹਾਂ। ਉਹ ਇਹਦਾ ਨਹੀਂ ਹੈਗਾ ਮੈਂਗੋ ਪਰ, 8ਵਾਂ ਪਰ ਉਹ ਇਸ ਤਰ੍ਹਾਂ ਆਉਂਦਾ, ਇਸ ਤਰ੍ਹਾਂ ਜਾ ਕੇ ਨਾ ਇੰਝ ਬਾਹਰ ਨੂੰ ਚਲਾ ਜਾਂਦਾ ਅੱਗੋਂ, ਇੰਝ ਹੁੰਦਾ ਉਹ ਸਿੱਧਾ, ਇੱਥੋਂ ਦਾ ਢਿੱਡ ਜਿਹਾ ਬਣ ਜਾਂਦਾ। ਇਹ ਇਸ ਤਰ੍ਹਾਂ ਬਣ ਜਾਂਦਾ, ਇਸ ਤਰ੍ਹਾਂ ਥੋੜ੍ਹਾ ਜਿਹਾ, ਅਗਰ ਤੁਸੀਂ ਦੇਖੋ ਨਾ ਇੰਝ ਹੋ ਜਾਂਦਾ ਉਹ, ਇਸ ਤਰ੍ਹਾਂ ਕਰਕੇ ਨਾ ਇਸ ਤਰ੍ਹਾਂ ਹੁੰਦਾ ਥੋੜ੍ਹਾ ਜਿਹਾ। ਅਗਰ ਦੋਸਤ ਸਮਝ ਸਕਣ ਨਾ, ਇਸ ਤਰ੍ਹਾਂ ਜਾ ਕੇ ਨਾ ਉਹ ਇਸ ਤਰ੍ਹਾਂ ਹੋ ਜਾਂਦਾ ਥੋੜ੍ਹਾ ਜਿਹਾ। ਉਹ ਬਹੁਤ ਸ਼ਾਨਦਾਰ ਹੈ, ਉਹ ਜਿਹੜੇ ਪਰਿੰਦੇ 'ਚ ਹੋਏਗਾ ਉਹ ਜਦੋਂ ਪੈਰ ਚੁੱਕੇਗਾ ਉਹ ਵੀ ਦਿਹਾੜੀ ਕਰਦਾ। ਅਤੇ ਬਾਕੀ ਜਿਹੜੀ ਅਸੀਂ ਪਰਿਵਾਰ ਦੀ ਜਿਹੜੀ ਜੱਜਮੈਂਟ ਦੇਖਦੇ ਹਾਂ ਨਾ, ਹੁਣ ਮੈਂ ਦੋਸਤਾਂ ਨੂੰ ਇੱਕ ਚੀਜ਼ ਦੱਸਦਾ ਕਿ ਮੇਰੇ ਸਾਧ ਵੀ ਕਬੂਤਰ ਦੇਖਦੇ ਸੀ ਨਾ, ਉਹ ਇਸ ਤਰ੍ਹਾਂ ਕਬੂਤਰ ਦਾ 10ਵਾਂ ਪਰ ਫੜ ਲੈਂਦੇ ਸੀ, ਇੰਝ ਫੜ ਕੇ ਦੇਖਦੇ ਸੀ, ਔਰ ਸਿਰਫ ਸਾਨੂੰ ਪਤਾ ਸੀ ਇਸ ਚੀਜ਼ ਦਾ ਕਿ ਇਹ ਪਰ ਦੇਖਦੇ ਨੇ, ਇਹ 10ਵਾਂ ਪਰ। ਅਤੇ ਬਾਕੀ ਠੀਕ ਹੈ, ਅਗਰ ਕਿਸੇ ਕੋਲ ਉਹਦਾ ਕੋਈ ਹੈ ਫਨ ਹੈ ਵੇ 7ਵੇਂ 8ਵੇਂ ਦਾ, ਜਾਂ 9ਵੇਂ ਦਾ, ਜਾਂ 6ਵੇਂ ਦਾ, ਉਹਦੇ ਕੋਲ ਹੀ ਹੈ। ਇਹ ਦੇਖੋ ਨਾ ਇਹਦੀ ਦੋਮ। ਮੈਂ ਅਕਸਰ ਦੋਸਤਾਂ ਨੂੰ ਕਹਿੰਦਾ ਕਿ ਜਿਹੜੀ ਚੀਜ਼ ਤੁਸੀਂ ਕਹੋ ਨਾ ਤੁਹਾਡੇ ਕੋਲ ਔਰ ਫੇਲ 'ਚ ਫਰਕ ਨਹੀਂ ਹੁੰਦਾ ਚਾਹੀਦਾ, ਤੁਹਾਡੇ ਕਬੂਤਰਾਂ 'ਚੋਂ ਚੀਜ਼ਾਂ ਨਜ਼ਰ ਆਉਣੀਆਂ ਚਾਹੀਦੀਆਂ। ਦੇਖੋ 50 ਕਬੂਤਰ ਦਾ ਦੋਸਤ ਕਹਿੰਦਾ ਜੀ ਇਸੀ ਮੈਂ ਟੈਡੀ ਪਰ ਹੈ। ਨਹੀਂ ਜੀ, ਇਹਦੇ ਦੂਰ ਦਰਾਜ਼ ਤਾਂ ਕੋਈ ਟੈਡੀ ਪਰ ਨਹੀਂ ਹੈਗਾ, ਟੈਡੀ ਇਹਦੇ 'ਚ ਕੋਈ ਨਹੀਂ ਹੈਗਾ, ਪਿਓਰ ਹੈ। ਜਿਹੜੇ ਟੈਡੀ ਕਰੋਸ ਵਾਲੇ ਸੀ ਉਹ ਵੀ ਮੈਂ ਤੁਹਾਨੂੰ ਦਿਖਾਏ ਨੇ, ਇਹ ਬਿਲਕੁਲ ਪਿਓਰ ਚੱਲਦਾ ਆ ਰਿਹਾ ਇਹ। ਹਾਲਾਂਕਿ ਇਹਦਾ ਬਾਪ ਸਲੇਟੀ ਜੇ, ਸਲੇਟੀ ਨੀਲੀ ਅੱਖ ਦਾ ਇਹਦਾ ਬਾਪ ਹੈ, ਅਤੇ 82 ਨੰਬਰ ਕਬੂਤਰ ਅੱਗੇ ਮੇਰਾ ਵੱਡਾ ਹੈਗਾ।
ਉਹਦੀ ਧੀ ਨਾਲ ਲੱਗੀ ਹੈ। ਇੱਕ ਦੋਸਤ ਕਹਿੰਦਾ ਤਿੰਨ ਪਾਰ ਇਕੱਠੇ ਹੋਣ, ਅੱਠਵਾਂ ਨੌਵਾਂ ਦਸਵਾਂ। ਅੱਛਾ, ਕੁਆਲਿਟੀ ਦੀ ਲਾਮਤ ਹੈ, ਲੇਕਿਨ ਜ਼ਿਆਦਾ ਚੌੜਾਈ 'ਚ ਨਾ ਆਉਣ, ਜ਼ਿਆਦਾ ਚੌੜਾਈ 'ਚ ਨਹੀਂ ਹੋਣੇ ਚਾਹੀਦੇ। ਜ਼ਿਆਦਾ ਤਾਂ ਲਈਏ ਸਾਥ ਜੀ ਦੋਸਤਾਂ ਦਾ। ਦਿਖਾਓ, ਮੈਂ ਜ਼ਰਾ ਦੋਸਤਾਂ ਸਲਾਮ ਦੋ ਕਰ ਲਈਏ ਜੀ। ਦੋਸਤੋ ਬਹੁਤ ਸ਼ੁਕਰੀਆ, ਜਿਹੜੇ ਕਾਫੀ ਦੋਸਤ ਮਾਸ਼ਾਅੱਲਾ ਹੁਣ ਵੀ ਕੋਈ 160 ਦੇ ਕਰੀਬ ਦੋਸਤ ਨਾਲ ਲਾਈਵ ਨੇ, ਬੜਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਦੋਸਤਾਂ ਨੇ ਲਾਈਵ ਪ੍ਰੋਗਰਾਮ ਦੇਖਿਆ। ਸੁਖਵੀਰ ਜੱਟ ਸਾਹਿਬ ਵੀ ਹੈਗੇ ਸੀ ਸਾਡੇ ਕੋਲ ਜੀ ਜੀ, ਅਤੇ ਜਿਹੜੇ ਦੋਸਤਾਂ ਨੇ ਸਲਾਮ ਕਿਹਾ ਸਭ ਨੂੰ ਫਿਰ ਇੱਕ ਦਫਾ ਵਾਲੇਕੁਮ ਸਲਾਮ। ਅਤੇ ਔਰ ਇਨਸ਼ਾਅੱਲਾ ਜਿਹੜਾ ਨਾ ਕੋਸ਼ਿਸ਼ ਕਰਾਂਗੇ ਕੋਈ ਦਿਨ ਜੁੰਮੇ ਵਾਲੇ ਦਿਨ ਟਾਈਮ ਕੱਢੀਏ, ਜ਼ਰੂਰ ਘੰਟਾ ਡੇਢ ਕੋਈ ਸਵਾਲ ਜਵਾਬ ਕਰੀਏ ਤਾਂ ਕਿ ਦੋਸਤਾਂ ਦਾ ਫਾਇਦਾ ਹੋਵੇ। ਮਕਸਦ ਹੈਗਾ, ਮੈਂ ਗੱਲ ਜਾਣਦਾ ਕਿ ਮੈਂ ਇਸ ਲਈ ਨਹੀਂ ਗੱਲ ਛੁਪਾਉਂਦਾ, ਕੋਈ ਜੋ ਗੱਲ ਮੇਰੇ ਦਿਲ 'ਚ ਜਾਂ ਮੇਰੇ ਜ਼ਿਹਨ 'ਚ ਹੈਗੀ ਨਾ ਮੈਂ ਕਰ ਦਿੰਦਾ ਕਿ ਯਾਰ ਅਸੀਂ ਆਪਣੀ ਨੀਅਤ ਦਾ ਲੈਣਾ। ਤੁਹਾਡੀ ਨੀਅਤ ਅੱਛੀ ਹੈ, ਅੱਲਾਹ ਦੀ ਜ਼ਾਤ ਬਰਕਤ ਪਾ ਦਿੰਦੀ ਹੈ, ਤੁਹਾਡੀ ਨੀਅਤ 'ਚ ਖਰਾਬੀ ਹੈ ਬਰਕਤ ਖਤਮ ਹੋ ਜਾਂਦੀ। ਅਤੇ ਅਗਰ ਕਿਸੇ ਦੋਸਤ ਭਾਈ ਦਾ ਫਾਇਦਾ ਹੋ ਜਾਂਦਾ ਸਾਡੀ ਵੀ, ਉਦੋਂ ਤਾਂ ਬੜੀ ਖੁਸ਼ੀ ਦੀ ਗੱਲ ਹੈ। ਔਰ ਅਵੇਅਰਨੈਸ ਹੋਣੀ ਚਾਹੀਦੀ ਹੈ ਦੋਸਤਾਂ 'ਚ ਨਾ, ਅੱਛੇ ਬੁਰੇ ਕਬੂਤਰ ਦੀ ਤਮੀਜ਼ ਹੋਣੀ ਚਾਹੀਦੀ। ਅਤੇ ਕਿਉਂਕਿ ਅਸੀਂ ਐਸੇ ਸਾਡਾ ਸ਼ੌਕ ਹੈ, ਅਸੀਂ ਸ਼ੌਕ ਦੇ ਨਾਲ ਰਿਲੇਟਿਡ ਆ, ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅੱਛੇ ਕਬੂਤਰ ਸਿਲੈਕਟ ਕਰੀਏ, ਅੱਛਿਆਂ ਦਾ ਇੰਤਖਾਬ ਕਰੀਏ। ਅੱਛੇ ਕਬੂਤਰ ਹੀ ਅੱਛਾ ਸ਼ੌਕ ਕਰਾਉਂਦੇ ਨੇ। ਅਤੇ ਬਾਕੀ ਕੋਈ ਅਗਰ ਹੁੰਦਾ ਕਿ ਕਿਸੇ ਦੀ ਦਿਲਜ਼ਾਰੀ ਕਰਨਾ, ਬਿਲਕੁਲ ਮਕਸਦ ਨਹੀਂ ਹੈਗਾ, ਕਿਸੇ ਦੀ ਦਿਲਜ਼ਾਰੀ ਹੋਈ ਤਾਂ ਉਹਦੇ ਵਾਸਤੇ ਮਾਜ਼ਰਤ, ਕਿਉਂਕਿ ਸਾਡਾ ਮਕਸਦ ਹੈਗਾ ਕਬੂਤਰ ਪਰਵਰਿਸ਼ ਦੀ ਬਿਹਤਰੀ। ਅਤੇ ਉਹ ਅਸੀਂ ਆਪਣੀ ਸਲਾਹ ਪਹਿਲੇ ਕਰਦੇ ਹਾਂ, ਅਸੀਂ ਕਿਸੇ ਨੂੰ ਕਹਿਣ ਤੋਂ ਪਹਿਲੇ ਕੋਸ਼ਿਸ਼ ਹੁੰਦੀ ਮੇਰੀ ਕਿ ਮੈਂ ਆਪਣੀ ਸਲਾਹ ਕਰਾਂ, ਫਿਰ ਦੋਸਤਾਂ ਦੇ ਨਾਲ ਜਿਹੜਾ ਨਾ ਗੱਲਬਾਤ ਕਰੀਏ। ਅਤੇ ਬਹੁਤ ਸ਼ੁਕਰੀਆ ਦੋਸਤਾਂ ਦਾ। ਅਸਲਾਮ ਵਾਲੇਕੁਮ ਜੀ, ਅੱਲਾ ਹਾਫਿਜ਼।